وسلم. وما أرسلناك إلا رحمة للعالمين. قال النبي صلى الله عليه وسلم لكل نبي رفيق ورفيقي في الجنة عثمان. وقال في مقام آخر بسم الله الرحمن الرحيم أرحم أمتي بأمتي أبو بكر. صدق الله مولانا العظيم وصدق رسوله النبي الكريم ونحن على ذلك لمن الشاهدين والشاكرين والحمد لله رب العالمين. تجھے اے بلبل رنگین آواز سوجی ہے گانے کی مگر مجھ کو پڑی ہے فکر تیرے آشیانے کی. یہ گلچی باغباں سیاد سب تیرے کرم فرما لیے بیٹھے ہیں دل میں حسرتیں تیرے مٹانے کی. قفس بھی دام بھی مقراض بھی بالکل نئے ہوں گے نئی ترکیب ہوگی تجھ کو پھندے میں پھنسانے کی. اگر گلشن میں رہنا ہے بدل دے تو بھی ڈھنگ اپنا سماعت پھر نہیں ہوگی کسی ہیلے بہانے کی. یا ربی صلی وسلم دا ایمان آبادا علی حبیبی کا خیر الخلق کلہم. با آواز بلند اصلی گرو شری پڑھو نماز والا. یہ بلند نہیں کہندے, بلند کا معنی ہوتا ہے اونچی آواز سے. ذرا اللہم صلی علی محمد و علی علی ابراہیم انک حمید مجید. اللہم بارک علی محمد و علی محمد کما بارکت علی ابراہیم و علی ابراہیم انک حمید مجید. حضرت بہترین انداز دے اندر علماء اکرام تہاڈے سامنے خطاب کر گئے, خصوصا جناب حسانی صاحب مدہ جلوہ العالی. بڑے اعلیٰ انداز دے اندر بچیاں نظمہ پڑھیاں, نعتاں پڑھیاں. اس تو علاوہ میرے نال ساتھی جڑے سن ہونے, غلام رسول ساجد نے بڑی پیاری نظم پڑھ کے ایمان تازہ کیتا, اور انہاں دے نال دے ساتھی محمد صدیق نے بڑی سونی نظم پڑھی, اور ایتھوں دے نوجواناں نے جلسے دا انتظام کر کے عرش تے خدا نو راضی کر دیتا, عرش تے مصطفیٰ نو راضی کر دیتا. اگر تہاڈے تے مہنگائی دا اینا اثر نہیں تے سبحان اللہ ذرا اچھی کہہ دیو سبحان. ساڈے علاقے تا مہنگائی ایڈی ایڈی پھردی پئی ہے, تے اے خانے والے ذرا سینٹر دے اندر شہر ہے ایتھے ماشاءاللہ بڑے بڑے لوگ الیکشن لڑن دا ہن خیال کر دیتا ہے. میں دعا کرو جنیاں مسیتاں دے امام سارے کامیاب ہو جان, جنیاں مسیتاں دے امام سارے کامیاب ہو جان, جڑے فخر امام ناکام ہو جان. اچھی طرح کہہ دو آن, کیونکہ جلسہ غیر سیاسی ہے. جس ویلے سیاست دا دور شروع ہو گیا پھر باقی سارے کاروبار کران گے. ہن تے جلسہ نوجوان رکھیا نبی اکرم صلی اللہ علیہ وسلم دی شان سید البشر دے موضوع تے کہو صلی اللہ علیہ وسلم. اور مہینہ جناب صدیق اکبر رضی اللہ تعالی عنہ دی شان دا ہے, لہذا نال نال صدیق اکبر دی شان بھی بیان کیتی. جو سانوں احساس ہے تسی دفتراں دا کاروبار بھی کرنا, دکاناں بھی کرنیاں, گھر بھی جانا, اس واسطے کر کے ایک گھنٹہ اللہ میاں بہن دی توفیق عطا فرماوے آمین. مسجد دے اندر بہنا کوئی معمولی گل نہیں, ایتھے فرشتے بھی آ جاندے نے. جڑی تھاں باقی بچی ہوئی ہوندی ہے اوتھے فرشتے آ جاندے نے, اج تھاں ہے ہی کوئی نہیں. 1962 دے اندر میں تے کبیر والے پڑھدا ہوندا سی, تقریر سنن واسطے اسی ساتھی چلے کبیر والےوں 30 تقریباً طالب علم, 6 آنے کرایا لگدا ہوندا سی دو خانے وال دا. تے تقریر ایسی گلا منڈی دے اندر جتھے مولانا عبدل کریم صاحب مدر ذیل العالی دو مسیتاں دے مشہور سن, ایک مولوی عباس صاحب دی مسجد اور ایک مولانا عبدل کریم صاحب دی. تیجی مسیت دا سانوں نہیں سی پتا ہوندی ہوئے گی, لیکن اج میں جس روڈ تے جانا علماء دیوبندیاں مسجداں بھی نظر آندیاں, محمد دے قرآن دے مدرسے بھی نظر آتے. لوگ کہتے ہیں جاپان ترقی کر گیا, میں کہنا دیوبندی ترقی کر گیا. باقی کوڑ کے دور کے اندر رہنے
ਔਰ ਇਸ ਦੇ ਚੂਹੇ ਜਿਹੜੇ ਨੇ ਉਹ ਰੱਸੀਆਂ ਕੱਟਣ ਦੀ ਕੋਸ਼ਿਸ਼ ਕਰਦੇ ਨੇ, ਹਜ਼ਰਾਤੇ ਗ੍ਰਾਮੀ ਚੂਹੇ ਵੀ ਖਤਮ ਹੋ ਜਾਣਗੇ, ਕਈ ਆਏ ਕਈ ਖਤਮ। ਕਈਆਂ ਆਖਿਆ ਮੌਲਵੀਆਂ ਨੂੰ ਮੁਕਾ ਦਿਓ, ਬੰਬਾਰਮੈਂਟਾਂ ਹੋਈਆਂ, ਬੜੇ ਬੜੇ ਹਵਾਈ ਜਹਾਜ਼ ਆਏ, ਖਿਆਲ ਸੀ ਕਿ ਪਾਕਿਸਤਾਨ 'ਚ ਮੌਲਵੀ ਮੁੱਕ ਜਾਣਗੇ। ਦੁਨੀਆ ਉਹ ਲੋਕ ਮੁੱਕਦੇ ਜਾਂਦੇ ਨੇ, ਮੌਲਵੀ ਵੱਧਦੇ ਜਾਂਦੇ ਨੇ। ਸੁਭਾਨ ਕਿਰਤ ਦਾ ਸੁਭਾਨ ਲੱਗਦੇ, ਪਹਿਲਾਂ ਕਹਿ ਕੇ ਹਟੇ ਮਹਿੰਗਾਈ ਦੇ ਇੱਥੇ ਅਸਰ ਕੋਈ ਨਹੀਂ, ਸੁਭਾਨ ਲੱਗਦੇ ਨੇ ਉੱਚੀ ਕਹਿ ਕੇ ਸੁਭਾਨ। ਜਲਸੇ ਕਰਨ ਦੀ ਇਜਾਜ਼ਤ ਨੇ, ਵਰਨਾ ਜਿੱਥੇ ਤੱਕ ਨਿਗਾਹ ਜਾਵੇ ਨਬੀ ਦੇ ਪਰਵਾਨੇ ਨਜ਼ਰ ਆਣ, ਸਿੱਦੀਕ ਦੇ ਦੀਵਾਨੇ ਨਜ਼ਰ ਆਣ। ਐਵੇਂ ਲੋਕ ਕਹਿੰਦੇ ਨੇ ਕਿ ਉਲਾਮਾ ਦੇਵਬੰਦ ਨਬੀ ਅਲੈਹਿ ਸਲਾਮ ਨੂੰ ਨਹੀਂ ਮੰਨਦੇ। ਮੈਂ ਕੋਈ ਖਿਲਾਫ ਦੀ ਗੱਲ ਨਹੀਂ ਬਹੁਤੀ ਕਰਨਾ ਚਾਹੁੰਦਾ। ਹੁਣੀ ਮੌਲਾਨਾ ਇਕਰਾਮ ਸਾਹਿਬ ਇਕਰਾਮੁਲ ਕਾਦਰੀ ਸਾਡੇ ਪੇਸ਼ਵਾ ਰਹਿਨਮਾ ਸਿਆਸੀ ਲੀਡਰ ਬਹੁਤ ਬੜੇ ਅਦੀਬ, ਉਹਨਾਂ ਨੇ ਮੇਰੇ ਕੰਨ 'ਚ ਗੱਲ ਕੀਤੀ ਹੈ ਵੀ ਹਾਲਾਤ ਇੱਦਾਂ ਦੇ ਆ, ਕੋਈ ਐਵੇਂ ਨਾ ਜ਼ੁਬਾਨ ਜ਼ਿਆਦਾ ਚਲਾ ਦੇਈਂ। ਤਕਰੀਰ ਜ਼ਰਾ ਦਰਮਿਆਨੀ ਦਰਮਿਆਨੀ ਹੋਣੀ ਚਾਹੀਦੀ ਹੈ। ਮੁਤਹਿਦਾ ਦੀਨੀ ਮਹਾਜ ਵੀ ਤਾਂ ਹੈ ਨਾ ਪਾਕਿਸਤਾਨ ਦੇ ਅੰਦਰ, ਇਹ ਕਾਮਯਾਬ ਹੋਏਗਾ ਇਨਸ਼ਾਅੱਲਾ, ਬਸ਼ਰਤੇ ਕਿ ਬੰਦਿਆਂ ਦਾ ਚੰਗਾ ਇੰਤਖਾਬ ਕਰਨ। ਇਹ ਨਹੀਂ ਵੀ ਹਰ ਤਿੰਨਾਂ ਮਿੰਟਾਂ 'ਚ ਪਰਾਤ ਮੁਕਾ ਦਿੰਦਾ, ਕੋਈ ਅੱਲਾ ਅੱਲਾ ਕਰਨੇ ਵਾਲੇ ਵੀ ਆਣ, ਕੋਈ ਤਹਜਦ ਗੁਜ਼ਾਰ ਵੀ ਆਣ, ਸਹੀ ਅਕੀਦੇ ਦੇ ਮਾਲਕ ਵੀ ਆਣ। ਇਸ ਵਾਸਤੇ ਕਰਕੇ ਅੱਲਾ ਮੀਆਂ ਦੀਨ ਮੁਤਹਿਦਾ ਦੀਨ ਨਮਾਜ਼ ਨੂੰ ਕਾਮਯਾਬੀਆਂ ਤਾਂ ਫਰਮਾਵੇ। ਉੱਚੀ ਕਹਿੰਦੇ ਆ ਸਾਡੇ ਕੋਲ ਦੋਵੇਂ ਇੰਤਜ਼ਾਮ ਮੌਜੂਦ ਆ, ਕਿਸੇ ਨੇ ਉੱਚੀ ਕਹਿਣਾ ਸਾਡੇ ਕੋਲ ਇੰਤਜ਼ਾਮ ਹੈ, ਕਿਸੇ ਨੇ ਹੌਲੀ ਆਮੀਨ ਕਹਿਣਾ ਉਹ ਵੀ ਸਾਡੇ ਕੋਲ ਇੰਤਜ਼ਾਮ ਹੈ। ਜੇ ਉੱਚੀ ਕਹਿਣ ਦਾ ਸ਼ੌਕ ਹੈ ਤਾਂ ਜਲਸੇ 'ਚ ਕਹਿ ਲਾ, ਜੇ ਹੌਲੀ ਕਹਿਣਾ ਤਾਂ ਨਮਾਜ਼ ਕਹਿ ਲਾ। ਕਿੰਨੇ ਸੋਹਣੇ ਇੰਤਜ਼ਾਮ ਸਾਡੇ ਕੋਲ, ਯਾਨੀ ਆਮੀਨ ਉੱਚੀ ਕਹਿਣ ਦਾ ਵੀ ਇੰਤਜ਼ਾਮ ਉਲਾਮਾ ਦੇਵਬੰਦ ਕੋਲ ਨਜ਼ਰ ਆਏਗਾ, ਹੌਲੀ ਆਮੀਨ ਕਹਿਣ ਦਾ ਵੀ ਇੰਤਜ਼ਾਮ ਉਲਾਮਾ ਦੇਵਬੰਦ ਕੋਲ ਨਜ਼ਰ ਆਏਗਾ। ਇੱਕ ਇਤਿਹਾਸ, ਇੱਕ ਬੰਦਾ ਕਹਿੰਦਾ ਮੌਲਾਨਾ ਜੀ ਉਲਾਮਾ ਦੇਵਬੰਦ ਕੌਣ ਹੋਤੇ ਹੈ, ਉਹ ਮੈਂ ਕਿਹਾ ਉਲਾਮਾ ਦੇਵਬੰਦ ਕਿਸੇ ਬਲਾ ਦਾ ਨਾਂ ਨਹੀਂ, ਉਲਾਮਾ ਦੇਵਬੰਦ ਦੇਵਬੰਦ ਉਸ ਸ਼ਹਿਰ ਦਾ ਨਾਮ ਹੈ ਜਹਾਂ ਮੁਸਤਫਾ ਕੇ ਸੱਚੇ ਪਰਵਾਨੇ ਰਹਿਤੇ, ਨਬੀ ਅਲੈਹਿਸਲਾਮ ਦੇ ਸੱਚੇ ਦੀਵਾਨੇ ਰਹਿੰਦੇ ਨੇ, ਤਬਲੀਗ ਕਰਨ ਵਾਲੇ ਰਹਿੰਦੇ ਨੇ, ਅੱਲਾ ਅੱਲਾ ਕਰਨ ਵਾਲੇ ਰਹਿੰਦੇ ਨੇ। ਮੇਰੇ ਮਦਨੀ ਸਰਕਾਰ ਦੇ ਯਾਰ ਤਬਲੀਗ ਵਾਸਤੇ ਜਾਂਦੇ ਹੁੰਦੇ ਸੀ, ਅਬੂ ਜਾਲ ਗੱਟੇ ਮਾਰਦਾ ਹੁੰਦਾ ਸੀ। ਅੱਜ ਦੇ ਦੌਰ ਦੇ ਅੰਦਰ ਵੀ ਇੱਦਾਂ ਦੇ ਮਾਸ਼ਾ ਅੱਲਾ ਕਾਫੀ ਸਾਰੇ ਲੱਭਰ ਕੱਟੇ ਮੌਜੂਦ ਨੇ। ਅੱਲਾ ਮੀਆਂ ਸਾਨੂੰ ਸਿੱਧੇ ਰਾਹ 'ਤੇ ਚੱਲਣ ਦੀ ਤੌਫੀਕ ਅਤਾ ਫਰਮਾਵੇ। ਆਖਿਆ ਪਰਵਰਦਿਗਾਰ ਆਲਮ ਇਰਸ਼ਾਦ ਫਰਮਾਉਂਦੇ ਨੇ, ਵਾ ਮਾ ਅਰਸਲਨਾਕਾ ਇਲਾ ਰਹਿਮਤਲ ਲਿਲ ਆਲਮੀਨ, ਰਹਿਮਤਾਂ ਮਹਬੂਬਾ ਤੇਰਾ ਮਕਾਮ ਕੋਈ ਛੋਟਾ ਜਿਹਾ ਮਕਾਮ ਨਹੀਂ, ਤੇਰੀ ਸ਼ਾਨ ਤੇ ਬੜੀ ਬੁਲੰਦ ਏ, ਆਸਮਾਨ ਤੇਰੀਆਂ ਸ਼ਾਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ, ਸੱਤੇ ਆਸਮਾਨ ਦੀ ਬੁਲੰਦੀ ਤੇਰੀਆਂ ਸ਼ਾਨਾਂ ਦਾ ਮੁਕਾਬਲਾ ਨਹੀਂ ਕਰ ਸਕਦੀ। ਮੇਰੇ ਮਹਬੂਬ ਮੈਂ ਤੇਰੀਆਂ ਸ਼ਾਨਾਂ ਇੰਨੀਆਂ ਬੁਲੰਦ ਕਰ ਦਿੱਤੀਆਂ ਨੇ, ਜਿੱਥੇ ਜਿੱਥੇ ਮੇਰਾ ਤਜ਼ਕਰਾ ਹੁੰਦਾ ਜਾਏਗਾ ਸੋਹਣਿਆ, ਉੱਥੇ ਉੱਥੇ ਤੇਰਾ ਜ਼ਿਕਰ ਵੀ ਹੁੰਦਾ ਜਾਏਗਾ। ਮਾਸ਼ਾਅੱਲਾ, ਸੁਭਾਨ ਅੱਲਾ ਕਹਿੰਦੇ ਜਾਓਗੇ ਤੇ ਪਤਾ ਚੱਲ ਜਾਏਗਾ ਕਿ ਤੁਸੀਂ ਬੇਦਾਰ ਹੋ, ਬੇਦਾਰ। ਹਜ਼ੂਰ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੂੰ ਖੁਦਾ ਨੇ ਬੜੇ ਬੁਲੰਦ ਮਰਤਬੇ ਅਤਾ ਫਰਮਾਏ। ਨਬੀ ਅਲੈਹਿ ਸਲਾਮ ਦਾ ਹੁਸਨ ਦੇਖੋ ਤੇ ਸਭ ਤੋਂ ਆਲਾ, ਅੱਲਾ ਦੇ ਪਿਆਰੇ ਪੈਗੰਬਰ ਦੀ ਗੁਫ਼ਤਗੂ ਵੇਖੋ ਤੇ ਸਭ ਤੋਂ ਆਲਾ, ਨਬੀ ਅਲੈਹਿ ਸਲਾਮ ਦੀ ਰਫ਼ਤਾਰ ਵੇਖੋ ਤੇ ਸਭ ਤੋਂ ਆਲਾ, ਪਿਆਰੇ ਪੈਗੰਬਰ ਦੀ ਗੁਫ਼ਤਾਰ ਵੇਖੋ ਤੇ ਸਭ ਤੋਂ ਆਲਾ, ਹਜ਼ੂਰ ਦੀਆਂ ਜ਼ੁਲਫ਼ਾਂ ਵੇਖੋ ਤੇ ਸਭ ਤੋਂ ਆਲਾ, ਨਬੀ ਅਲੈਹਿ ਸਲਾਤੁ ਸਲਾਮ ਦੀ ਮੁੰਦਰ ਵੀ ਸਭ ਤੋਂ ਆਲਾ, ਮੁਸਤਫ਼ਾ ਦੀ ਬੇਦਾਰੀ ਵੀ ਸਭ ਤੋਂ ਆਲਾ। ਕੋਈ ਬੰਦਾ ਯਾਰ ਸਾਡੀ ਸਾਰੀ ਰਾਤ ਦੀਆਂ ਤਕਰੀਰਾਂ ਸੁਣ ਕੇ ਫਿਰ ਵੀ ਕਵੇ ਬਈ ਇਹ ਅੱਲਾ ਕੇ ਨਬੀ ਕੋ ਨਹੀਂ ਮਾਨਤੇ, ਅੱਲਾ ਇਹਨੂੰ ਗਤਰ ਦੇ ਅੰਦਰ ਦਿਲ ਦੀ ਤੌਫੀਕ ਅਦਾ ਫਰਮਾਵੇ। ਆ ਕੇ ਕਹਿੰਦੇ ਬਦਬੂਦਾਰ ਕੀੜੇ ਉੱਥੇ ਡਿੱਗਣੇ ਚਾਹੀਦੇ ਨੇ। ਤਵੱਜੋ ਜ਼ਰਾ ਕਰੋ ਲੋਗੋ, ਮੰਨਣੇ ਵਾਲੇ ਨਾ ਤਸਲੀਮ ਕਰਨੇ ਵਾਲੇ ਤਸਲੀਮ ਨਹੀਂ ਕਰਦੇ। ਹਜ਼ੂਰ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੇ ਪਰਵਰਦੀ ਗਾਰੇ ਆਲਮ ਨੇ ਹੁਸਨ ਦਿੱਤਾ ਤੇ ਬੇਮਿਸਾਲ। ਇੱਕ ਸਹਾਬੀ ਬਿਆਨ ਕਰਦਾ ਜਨਾਬ ਅਲੀ, ਅੱਲਾ ਦੇ ਪਿਆਰੇ ਪੈਗੰਬਰ ਸੱਲੱਲਾਹੁ ਅਲੈਹਿ ਵਸੱਲਮ
ਮਸਜਿਦ ਅੰਦਰ ਤਸ਼ਰੀਫ ਫਰਮਾ, ਸਿਰਫ ਹੁੱਲਾ ਉੱਤੇ ਪਾਇਆ ਹੋਇਆ ਹੈ, ਕਾਲੀਆਂ ਕਾਲੀਆਂ ਜ਼ੁਲਫਾਂ ਬਾਹਰ ਨਿਕਲੀਆਂ ਹੋਈਆਂ ਨੇ, ਅਜੀਬੋ ਗਰੀਬ ਹੁਸਨ ਦਾ ਮੰਜ਼ਰ ਮੈਂ ਦੇਖ ਦੇਖ ਕੇ ਹੈਰਾਨ ਹੁੰਦਾ ਪਿਆ। ਚੌਦਵੀਂ ਰਾਤ ਦਾ ਚੰਨ ਚਮਕਾਂ ਪਿਆ ਮਾਰਦਾ, ਮੈਂ ਸਹਾਬੀ ਕਹਿੰਦਾ ਚੌਦਵੀਂ ਰਾਤ ਦੇ ਚੰਨ ਨੂੰ ਹੁਸਨ ਮੁਸਤਫਾ ਨਾਲ ਇਲੈਕਸ਼ਨ ਦੀ ਦਾਵਤ ਦੇ, ਮੈਂ ਇਲੈਕਸ਼ਨ ਦੀ ਦਾਵਤ ਦਿੱਤੀ ਕਿ ਆ ਚੰਨਾ ਕਾਗਜ਼ਾਂ ਤੇ ਨਾਮਜ਼ਦਗੀ ਮੁਕਾਬਲੇ ਦੇ ਅੰਦਰ ਦਾਖਲ ਕਰਾਉਣੀਆਂ ਤੇ ਕਰਾਂ। ਚੰਨ ਇੱਕ ਪਾਸੇ ਨੂੰ ਹੋ ਕੇ ਖੜਾ ਹੋ ਗਿਆ, ਕਹਿਣ ਲੱਗਾ ਮੈਂ ਤੇ ਮੁਕਾਬਲਾ ਨਹੀਂ ਕਰਦਾ, ਮੈਂ ਤੇ ਕਾਗਜ਼ਾਂ ਤੇ ਨਾਮਜ਼ਦਗੀ ਦਾਖਲੀ ਕੋਈ ਨਹੀਂ ਕਰਾਉਂਦਾ, ਇਸ ਵਾਸਤੇ ਕਰਕੇ ਕਿ ਹਸੀਨਾ ਜਮੀਲਾਂ ਦਾ ਮੂੰਹ ਮੋੜ ਦਿੱਤਾ, ਮੁਹੰਮਦ ਬਣਾ ਰੱਬ ਕਲਮ ਤੋੜ ਦਿੱਤਾ, ਮੁਹੰਮਦ ਬਣਾ ਰੱਬ ਕਲਮ ਤੋੜ ਰਾਇਤ ਕਰਿੰਦਾ। ਇਸ ਹਬੀ ਮਰਾਰਾ ਮੈਂ ਇੱਕ ਦਿਨ ਸੀ ਦਿੱਤਾ ਮੁਹੰਮਦ ਪਿਆਰਾ, ਕਹਿ ਦਿਓ ਸੱਲੱਲਾਹੁ ਅਲੈਹਿ ਵਸੱਲਮ। ਚੰਨਾ ਚੌਦਵੀਂ ਸੀ ਤੇ ਕੋਈ ਕੋਈ ਸੀ ਤਾਰਾ, ਮੈਂ ਦੋਵਾਂ ਨੂੰ ਵੇਖਾਂ ਦੁਬਾਰਾ ਦੁਬਾਰਾ, ਖੁਦਾ ਦੀ ਕਸਮ ਚੰਨ ਮੱਦਨ ਦਸਾਇਆ, ਮੁਹੰਮਦ ਦਾ ਚਿਹਰਾ ਸੋਹਣਾ ਨਜ਼ਰੀ ਆਇਆ। ਵੈਸੇ ਵੀ ਮੈਂ ਗੱਲ ਜਿਹੜੀ ਕਰਦਾ ਪੁਰਾਣੇ ਟਾਈਮ ਦੇ ਲਿਹਾਜ਼ ਨਾਲ, ਪਰਵੇਜ਼ ਮੁਸ਼ਰਫ ਦੇ ਟਾਈਮ ਵਾਲੀ ਗੱਲ ਕੋਈ ਨਹੀਂ। ਹਜੇ ਪਾਕਿਸਤਾਨ ਵੀ ਤਰੱਕੀ ਕਰ ਗਿਆ, ਉਲਮਾ ਕੋ ਨਹੀਂ ਪਤਾ ਤੋ ਫਿਰ ਹਮ ਕਿਆ ਕਰੇ, ਮੈਂ ਕਿੰਨੀ ਕੁ ਤਰੱਕੀ ਕਰ ਗਿਆ, ਕਹਿੰਦਾ ਹਮਨੇ ਇਹ ਜਨਤਾ ਕੌਮ ਕੋ ਆਗੇ ਕਰ ਦਿੱਤਾ। ਨਾ ਵੀ ਤੁਸੀਂ ਘੰਟਾ ਅੱਗੇ ਕਰਦੇ ਤੇ ਇਹਦੇ ਨਾਲ ਕੀ ਫਰਕ ਪੈਂਦਾ ਸੀ? ਤਵੱਜੋ ਜ਼ਰਾ ਕਰੋ ਲੋਕੋ, ਮੇਰੇ ਪਿਆਰੇ ਪੈਗੰਬਰ ਸੱਲੱਲਾਹੁ ਅਲੈਹਿ ਵਸੱਲਮ ਦਾ ਹੁਸਨ ਵੀ ਆਲਾ, ਨਬੀ ਅਲੈਹਿ ਸਲਾਮ ਦੀ ਸੀਰਤ ਵੀ ਆਲਾ, ਅੱਲਾਹ ਦੇ ਪਿਆਰੇ ਪੈਗੰਬਰ ਦੀ ਸੂਰਤ ਵੀ ਆਲਾ। ਸਰਕਾਰੇ ਤੈਬਾ ਸੱਲੱਲਾਹੁ ਅਲੈਹਿ ਵਸੱਲਮ ਨੇ ਪੁੱਛਿਆ ਮਸਰੇ ਦੇ ਲੋਕਾਂ ਕੋਲੋਂ, ਲੋਕੋ ਉਹਨਾਂ ਨੂੰ ਸੱਚਾ ਪਾਇਆ ਜਾਂ ਇਹਦੇ ਪਰ ਅਕਸ, ਤੁਹਾਡਾ ਕੀ ਖਿਆਲ ਹੈ? 40 ਸਾਲ ਦੀ ਜ਼ਿੰਦਗੀ ਦਾ ਰਿਕਾਰਡ ਮੇਰਾ ਤੁਹਾਡੇ ਸਾਹਮਣੇ ਮੌਜੂਦ ਹੈ ਤੇ ਸਾਰੇ ਕਹਿਣ ਲੱਗੇ ਤੂੰ ਸੋਹਣਾ, ਤੇਰਾ ਮਾਂ ਪਿਓ ਸੋਹਣਾ, ਤੂੰ ਸੋਹਣਾ, ਤੇਰਾ ਮਾਂ ਪਿਓ ਸੋਹਣਾ, ਤੇ ਸੋਹਣਾ ਕੁੱਲ ਕਰਾਣਾ, ਤੇਰੇ ਵਰਗਾ ਕਮਲੀ ਵਾਲਿਆ ਨਾ ਆਇਆ ਨਾ। ਬਾਕੀ ਸਾਡੀਆਂ ਤਕਰੀਰਾਂ ਤੋਂ ਰੱਬ ਰਾਜ਼ੀ ਹੋ ਜਾਏ ਸਾਨੂੰ ਇੰਨੇ ਹੀ ਕਾਫੀ ਆ। ਲੋਕ ਤੇ ਮੰਗਦੇ ਹੀ ਨਹੀਂ, ਦੁਨੀਆਂ ਨਹੀਂ ਤਸਲੀਮ ਕਰਦੀ ਖੋਤੇ ਦੀ ਅੜੀ, ਅੱਲਾ ਰਾਜ਼ੀ ਹੋ ਜਾਏ ਸਾਨੂੰ ਇੰਨੀ ਗੱਲ ਕਾਫੀ, ਸੋਹਣਾ ਮੁਸਤਫਾ ਰਾਜ਼ੀ ਹੋ ਜਾਏ ਇੰਨੀ ਗੱਲ। ਕਈ ਬੰਦੇ ਕਹਿੰਦੇ ਉਹਦਾ ਦਰਮਾਨ ਪਿਆ, ਵੇਖੋ ਨਾ ਅਸੀਂ ਕਿੰਨੀਆਂ ਨਜ਼ਮਾਂ ਪੜ੍ਹਦੇ ਹਾਂ, ਨਾਤਾਂ ਪੜ੍ਹਦੇ ਹਾਂ, ਆਸਾਂ ਲੱਗੀਆਂ ਮਦੀਨੇ ਨੂੰ ਜਾਣ ਦੀਆਂ, ਤੁਸੀਂ ਕਦੇ ਪੜ੍ਹੀ ਕਿ ਨਹੀਂ ਪਈ? ਮੈਂ ਕਿਹਾ ਤੈਨੂੰ ਆਸਾਂ ਲੱਗੀਆਂ, ਮੈਂ ਮਦੀਨੇ ਨੂੰ ਹੋ ਕੇ ਵੀ ਆ ਗਈ, ਤੈਨੂੰ ਹਜੇ ਆਸਾਂ ਲੱਗੀਆਂ, 25 ਮਾਰਚ ਨੂੰ ਮੈਂ ਮਦੀਨੇ ਨੂੰ 24 ਨੂੰ ਉੱਥੇ ਸੀ ਤੇ ਆ ਗਿਆ, ਔਰ ਮੈਂ ਮੱਕਾ ਵੀ ਵੇਖ ਕੇ ਆਇਆ, ਮਦੀਨਾ ਵੀ ਵੇਖ ਕੇ ਆਇਆ, ਸਾਰੇ ਇਲਾਕੇ ਵੇਖ ਕੇ ਆਇਆ, ਸਾਰੇ ਹਰਾ ਵੇਖ ਕੇ ਆਇਆ, ਸਾਰੇ ਸਫ਼ਰ ਵੇਖ ਕੇ ਆਇਆ, ਉਹ ਘਰ ਵੀ ਵੇਖ ਕੇ ਆਇਆ ਜਿੱਥੇ ਮੁਸਤਫਾ ਪੈਦਾ ਹੋਏ ਸਨ। ਜਿੰਨੀਆਂ ਹਰੀਆਂ ਪਗੜੀਆਂ ਵਾਲਾ ਕੋਈ ਉੱਥੇ ਬੰਦਾ ਜ਼ਰੂਰ ਨਹੀਂ ਹੈ, ਪਰ ਡਰਦੇ ਨਹੀਂ ਤੇ ਬੰਦੇ ਅਗਰਾ ਪਗਰਾਮੀ ਤੇ ਵਜੋਂ ਜ਼ਰਾ ਕਰੋ। ਕੋਈ ਕਿਸੇ ਜ਼ਮਾਨੇ ਦੇ ਅੰਦਰ ਜਿਹਦੀ ਅੱਖ ਖਰਾਬ ਹੋ ਜਾਂਦੀ ਸੀ ਉਹ ਛੋਟੀ ਜਿਹੀ ਟਾਕੀ ਹਰੀ ਬਣ ਲੈਂਦਾ ਸੀ, ਤੇ ਹੁਣ ਜਿਹੜਾ ਦਿਮਾਗ ਖਰਾਬ ਹੁੰਦਾ ਪੂਰਾ ਪਗੜਾ ਬਣ ਲੈਂਦਾ। ਅੱਲਾ ਮੀਆਂ ਸਾਨੂੰ ਤੋਤਿਆਂ ਦੀ ਬਜਾਏ ਬੰਦੇ ਬਣਨੇ ਦੀ ਤੌਫੀਕ ਅਤਾ ਫਰਮਾ ਦੇ। ਖੁਦਾ ਨੇ ਇਨਸਾਨ ਬਣਾਇਆ ਕਿ ਤੋਤਾ ਬਣ ਜਾ, ਲੱਕਾ ਦਿਖਾ ਲੱਕ ਨਾਲ ਇਨਸਾਨ ਅਹਸਨ ਤਕਵੀਮ, ਲੱਕਾ ਦਿਖਾ ਲੱਕ ਨਾਲ ਇਨਸਾਨ ਹੀ ਅਹਸਨ ਤਕਵੀਮ। ਨਾਲੇ ਕੁੱਲ ਮੁਲਕ ਫਰਮਾਉਂਦੇ ਨੇ ਸਾਰੀ ਕਾਇਨਾਤ 18,000 ਮਖਲੂਕਾਤ ਵਿੱਚੋਂ ਉਹ ਹਜ਼ਰਤ ਇਨਸਾਨ, ਮੈਂ ਤੈਨੂੰ ਸ਼ਰਾਫਤਾਂ ਅਤਾ ਕੀਤੀਆਂ, ਮੈਂ ਤੈਨੂੰ ਬੁਲੰਦੀਆਂ ਅਤਾ ਕੀਤੀਆਂ, ਤੂੰ ਕਿਹੜੇ ਪਾਸੇ ਜਾਂਦਾ ਪਿਆ? ਤੁਹਾਡੇ ਦਾ ਕੰਮ ਏ ਇਹ ਸ਼ਾਖ ਨੂੰ ਟੁੱਕ ਦਿੰਦਾ ਹੈ ਤੇ ਲੰਗੜਾ ਅੰਬ ਸ਼ੁਜਾਬਾਦ ਦਾ ਥੱਲੇ ਡਿੱਗ ਪੈਂਦਾ। ਕਈਆਂ ਤੋਤਿਆਂ ਦੋ ਟੰਗਾਂ ਵਾਲਿਆਂ ਦਾ ਕੰਮ ਹੈ ਕਿ ਇਹ ਉਲਮਾ ਇਕਰਾਮ ਨੂੰ ਜ਼ਰਾ ਉਮਰ ਦੇ ਕੋਲ ਕਟ ਆਫ ਕਰਨ ਦੀ ਕੋਸ਼ਿਸ਼ ਕਰਦੇ ਨੇ। ਸਵਾਲ ਪੈਦਾ ਹੁੰਦਾ ਅਗਰ
ਸਰਕਾਰ ਸੱਲੱਲਾਹੁ ਅਲੈਹਿ ਵਸੱਲਮ ਦੇ ਮੈਂ ਕੁਰਬਾਨ ਜਾਵਾਂ। ਨਬੀ ਅਲੈਹਿ ਸਲਾਮ ਦਾ ਕੌਣ ਬੰਦਾ ਆਸ਼ਕ ਨਹੀਂ? ਜਿਹੜਾ ਬੰਦਾ ਕਹਿੰਦਾ ਮੈਂ ਨਬੀ ਅਲੈਹਿ ਸਲਾਮ ਨੂੰ ਨਹੀਂ ਮੰਨਦਾ ਉਹ ਸਾਡੇ ਨਜ਼ਦੀਕ ਬੇਈਮਾਨ ਹੈ। ਅੱਲਾਹ ਦੇ ਪਿਆਰੇ ਪੈਗੰਬਰ ਦੀਆਂ ਜ਼ੁਲਫਾਂ ਦੀ ਤੌਹੀਨ ਕਰਨ ਵਾਲਾ ਬੇਈਮਾਨ ਹੈ। ਤੂੰ ਇਸ਼ਕ ਦਾ ਦਾਅਵਾ ਕਰਦਾ ਹੈ, ਇਸ਼ਕ ਦਾ ਦਾਅਵਾ ਮੈਂ ਵੀ ਕਰਦਾ ਹੈ, ਮੈਂ ਮਦੀਨੇ ਹੋ ਕੇ ਆਇਆ ਤੇ ਤੂੰ ਹਜੇ ਇਹੋ ਕਹੀ ਜਾਣਾ ਕਿ ਆਸਾਂ ਲੱਗੀਆਂ ਮਦੀਨੇ ਨੂੰ ਜਾਵਣ ਦੀਆਂ, ਉਹ ਮੇਰੀ ਬਾਰੀ ਨਾ ਆਵੇ ਤਾਂ ਮੈਂ ਕੀ ਕਰ। ਆਸ਼ਿਕ ਜਿਹੜੇ ਹੋ ਜਾ ਵੀ ਆਏ ਫਤਵੇ ਲਾਇਆ ਕਰ, ਕਦੇ ਸਾਡੇ ਕੋਲ ਵੀ ਆ ਕੇ ਬੈਠਿਆ ਕਰ, ਸਾਡੇ ਕੋਲ ਵੀ ਆ ਕੇ ਬੈਠ, ਕਦੇ ਬਸ ਇੰਨੀ ਆਵਾਜ਼ ਠੀਕ ਹੈ ਸਾਫ਼ ਪਤਾ ਲੱਗਦਾ, ਸਾਡੇ ਕੋਲ ਵੀ ਕਦੇ ਆ ਕੇ ਬੈਠਿਆ ਕਰ, ਤੈਨੂੰ ਪਤਾ ਲੱਗੇ ਨਬੀ ਅਲੈਹਿ ਸਲਾਮ ਦੀ ਸ਼ਾਨ, ਉਲਮਾ ਦੇਵਬੰਦ ਕਿਵੇਂ ਬਿਆਨ ਕਰਦੇ ਆ, ਤੂੰ ਵੀ ਬਿਆਨ ਕਰਦਾ, ਬਿਆਨ ਅਸੀਂ ਵੀ ਕਰਦੇ ਹਾਂ, ਤੂੰ ਕਦੇ ਕਦੇ ਧਾਮਾ ਵੀ ਨਾਲ ਚੁੱਕ ਲੈਂਦਾ, ਚਿੰਤਾ ਵੀ ਨਾਲ ਕਵਾਲੀ, ਤੂੰ ਕਦੇ ਕਦੇ ਚਿੰਤਾ ਵੀ ਨਾਲ ਚੁੱਕ ਲੈਣਾ, ਧਾਮਾ ਵੀ ਨਾਲ ਚੁੱਕ ਲੈਣਾ, ਅਸੀਂ ਜਦੋਂ ਵੀ ਸ਼ਾਨ ਬਿਆਨ ਕਰਦੇ ਹਾਂ ਕਮਲੀ ਵਾਲੇ ਦੇ ਕੁਰਾਨ ਨਾਲ ਬਿਆਨ ਕਰਦੇ ਹਾਂ। ਇੰਨਾ ਕਾ ਲਾਲਾ, ਇੰਨਾ ਕਾ ਲਾਲਾ ਖੁਲਕਿੰਨਾ, ਮੇਰੇ ਮਹਬੂਬਾ ਮੈਂ ਤੈਨੂੰ ਖੁਲਕ ਬੁਲੰਦ ਤਾ ਕੀਤੇ, ਸ਼ਾਨਾ ਬੁਲੰਦ ਤਾ ਕੀਤੀਆਂ, ਕਵਾਲੀਆਂ ਦਾ ਤੇ ਨੁਕਸਾਨ ਹੀ ਨੁਕਸਾਨ ਹੈ। ਅਹਿਮਦ ਰਜ਼ਾ ਖਾਨ ਬਰੇਲਵੀ ਲਿਖਦੇ ਨੇ ਕਵਾਲੀ ਕਰਨਾ ਵੀ ਹਰਾਮ ਹੈ, ਕਵਾਲੀ ਸੁਣਨਾ ਵੀ ਹਰਾਮ ਹੈ, ਔਰ ਇਹਨਾਂ ਕੰਮਾਂ ਦੇ ਅੰਦਰ ਨਾ ਪਿਆ ਕਰ। ਉਹ ਤੂੰ ਕੁਰਾਨ ਕਿਉਂ ਸੁਣਦਾ? ਸੂਰਤੀ ਯਾਸੀਨ ਸੁਣ ਲਿਆ ਕਰ, ਤਬਾਰਕ ਅੱਲਾ ਵੀ ਸੁਣ ਲਿਆ ਕਰ, ਸਾਡੇ ਕਾਰੀਆਂ ਕੋਲੋਂ ਆ ਕੇ ਸੁਣ ਲਿਆ ਕਰ, ਹਾਫਜ਼ਾਂ ਦੇ ਕੋਲੋਂ ਆ ਕੇ ਸੁਣ ਲਿਆ ਕਰ। ਤੈਨੂੰ ਕੁਰਾਨ ਨਹੀਂ ਸੋਹਣਾ ਲੱਗਦਾ, ਤੈਨੂੰ ਹਦੀਸ ਨਹੀਂ ਸੋਹਣੀ ਲੱਗਦੀ, ਤੈਨੂੰ ਮਸਨੀ ਸ਼ਰੀਫ ਨਹੀਂ ਸੋਹਣੀ ਲੱਗਦੀ, ਤੈਨੂੰ ਇਹੋ ਗੱਲ ਸੋਹਣੀ ਲੱਗਦੀ ਹੈ ਕਿ ਜਹਾਂ ਹਮ ਕਦਮ ਟਕਾਤੇ ਹੈ ਵਹਾਂ ਕੁਛ ਕਰਕੇ ਜਾਤੇ। ਇਹ ਗੱਲ ਸੁਣ ਕੇ ਕਈ ਬੁੜੇ ਕਲਾਬਾਜ਼ੀਆਂ ਖਾਣ ਲੱਗ ਪੈਂਦੇ, ਇਹਦੀ ਹਾਲ ਪੈ ਗਿਆ ਸੁਲਤਾਨ ਬਾਊ ਫਰਮਾਉਂਦੇ ਨੇ, ਹਾਲ ਨਹੀਂ ਪੈ ਗਿਆ, ਕੋਈ ਬੈਕ ਸਾਈਡ ਤੇ ਸ਼ੈਤਾਨ ਨੇ ਕਾਰਵਾਈ ਕਰ ਦਿੱਤੀ ਹੈ। ਜਹਾਂ ਹਮ ਕਦਮ ਟਕਾਤੇ ਹੈ ਵਹਾਂ ਕੁਛ ਕਰਕੇ ਜਾਤੇ ਹੈ, ਔਰ ਜਹਾਂ ਕੁਛ ਕਰਕੇ ਜਾਤੇ ਹੈ ਵਹਾਂ ਕਬ ਵਾਪਸ ਆਤੇ ਹੈ। ਮੇਲਾ ਮੁੱਕਿਆ, ਸਵੇਰ ਨੂੰ ਪਤਾ ਲੱਗਾ ਵੀ ਅੱਲਾ ਦਿੱਤੀ ਲੱਭਦੀ ਨਹੀਂ, ਉਹਨਾਂ ਕਿਹਾ ਆਮ ਮਰਾਸੀ ਕੋਲ ਪਕੜ ਕਰ ਲਿਆਂਗੇ, ਕਹਿੰਦੇ ਲਿਆਵੇ ਕਿ ਕੇਸ ਚੱਲਣੇ, ਕੋਈ ਵੀ ਮੁਕੱਦਮਾ ਨਹੀਂ ਚੱਲਣਾ, ਉਹ ਤਾਂ ਰਾਤ ਧਾਮਾ ਵਜਾ ਕੇ ਕਹਿੰਦੇ ਸੀ। ਜਹਾਂ ਕੁਛ ਕਰਕੇ ਜਾਤੇ ਹੈ ਵਹਾਂ ਕਬ ਵਾਪਸ ਆਤੇ, ਉਹਦਾ ਮੁਰਗੇ ਆਣੀ ਕੋਈ ਨਹੀਂ। ਅੱਲਾ ਤਬਾਰਕ ਬਤਾਲਾ ਕੁਰਾਨ ਸੁਣਨੇ ਦੀ ਤੌਫੀਕ ਅਤਾ ਫਰਮਾਵੇ, ਬਾਵਾ ਦੇ ਬੁਲੰਦ ਕਰੇ ਆਮੀਨ। ਤਾਰੀਫ ਕਰਦੇ ਸੁਭਾਨ ਰੱਬੀ ਅਲ, ਤੈਨੂੰ ਵੀਰ ਵਾਲਾ ਯਾਦ ਆਉਣਾ ਹੈ, ਕਹਿਣ ਲੱਗਾ ਜਨਾਬ ਅਲੀ ਹਮ ਉਸਕੋ ਨਹੀਂ ਆਣੇ ਦੇਂਗੇ, ਇਸ ਕੋ ਨਹੀਂ ਜਾਣੇ ਦੇਂਗੇ, ਬੀਬੀ ਕੋ ਨਹੀਂ ਆਣੇ ਦੇਂਗੇ, ਕਿਸੇ ਕੋ ਬਾਹਰ ਨਹੀਂ ਜਾਣੇ ਦੇ। ਮੈਂ ਕਿਹਾ ਨਾ ਜਾਣ ਦੇ, ਉਹਨਾਂ ਵਾ ਇਨਸ਼ਾਅੱਲਾ ਕੁਰਾਨ ਬਿਆਨ ਕਰਦੇ ਰਹਿਣਗੇ, ਮਸੀਤਾਂ ਆਬਾਦ ਰਹਿਣਗੀਆਂ, ਔਰ ਬਾਕੀ ਸਾਰੇ ਮਸਲੇ 10 ਅਕਤੂਬਰ ਤੋਂ ਬਾਅਦ ਆਪੇ ਹੀ ਪਤਾ ਚੱਲ ਜਾਏਗਾ। ਜ਼ਰਾ ਇੰਤਜ਼ਾਰ ਕਰੋ ਆਉਣੇ ਦਾ, ਆ ਗੋਲ ਮੋਲ ਜਾਈਆ। ਅੱਲਾ ਮੀਆਂ ਦਾੜੀ ਵਾਲਿਆਂ ਨੂੰ ਅੱਗੇ ਆਉਣ ਦੀ ਤੌਫੀਕ ਅਤਾ ਫਰਮਾਵੇ। ਆਖੋ ਬਾਕੀ ਲੋਕ ਜਿਹੜੇ ਨੇ ਤੈਨੂੰ ਲਾਹੌਰ ਜਾਏਗਾ ਨਹੀਂ ਲੱਭਣੇ, ਪਿਸ਼ੌਰ ਜਾਏਗਾ ਨਹੀਂ ਲੱਭਣੇ, ਮੁਗਮ ਖਾਨੇ ਕੇ ਅੰਦਰ ਗਏ ਹੋਏ ਹੈ, ਕਲੱਬ ਕੇ ਅੰਦਰ ਗਏ ਹੋਏ ਹੈ, ਉਹਨਾਂ ਜਾ ਕੇ ਕ੍ਰਿਕਟ ਖੇਡ ਰਹੇ ਹੈ, ਉਹ ਮੌਲਵੀ ਨੂੰ ਅੱਗੇ ਲੈ ਕੇ ਆ, ਤੈਨੂੰ ਖੁਦਾ ਦੀ ਕਸਮ ਮੁਸੀਬਤ ਹੀ ਟੱਕਰ ਜਾਏ। ਕਿੱਥੇ ਮਿਲ ਜਾਏਗਾ? ਮਸਜਿਦ ਦੇ ਵਿੱਚ ਟੂਟੀਆਂ ਦੇ ਵਜੂ ਕਰਦਾ ਕਰਦਾ ਮਿਲ ਜਾਏਗਾ। ਤੁਸੀਂ ਕਹੋਗੇ ਮੌਲਵੀ ਜਲਸਾ ਗੈਰ ਸਿਆਸੀ, ਮੈਂ ਕਿ ਬਿਲਕੁਲ, ਮੈਨੂੰ ਕਦੇ ਕਦੇ ਯਾਦ ਭੁੱਲ ਜਾਂਦਾ, ਤਾਂ ਕਰਕੇ ਮੈਂ ਫਿਰ ਆਪਣੇ ਮੌਜੂ ਵੱਲ ਆਉਣਾ। ਇਹ ਕੌਣ ਹੈ? ਜਨਾਬ ਸਿੱਦੀਕ ਅਕਬਰ ਬਾਬਾ ਦੇ ਬੁਲੰਦ ਕਹਿਦੇ ਰਜ਼ੀ ਅੱਲਾਹ ਤਾਲਾ ਅਨਹੁ। ਨਬੀ ਅਲੈਹਿ ਸਲਾਤੋ ਸਲਾਮ ਇਰਸ਼ਾਦ ਫਰਮਾਉਂਦੇ ਨੇ, ਗੱਲਾਂ ਯਾਦ ਵੀ ਕਰਕੇ ਜਾਇਆ ਕਰ, ਤੈਨੂੰ ਲੰਬੀਆਂ ਲੰਬੀਆਂ ਸਟੋਰੀਆਂ ਯਾਦ ਹੋ ਜਾਂਦੀਆਂ, ਤਿੰਨ ਤਿੰਨ ਘੰਟੇ ਦੀ ਇੰਡੀਆ ਦੀ ਫਿਲਮ ਯਾਦ ਹੋ ਜਾਂਦੀ ਹੈ, ਇੱਕ ਮੁੱਕਦੀ ਹੈ ਦੂਜੀ ਲਾ ਦਿੰਦਾ। ਕੀ ਗੱਲ ਕਹਿੰਦੇ ਹਜੇ ਲਾਨਤ ਦਾ ਕੋਰਮ ਪੂਰਾ ਨਹੀਂ ਹੋਇਆ।
ਅੰਦਾ ਤਕਰੀਰਾਂ ਵਾਲੀਆਂ ਕਿਸ਼ਤਾਂ ਹਕਨਵਾਲ ਦੀਆਂ ਵਾਜ਼ਾਂ ਸੁਣਨੀ ਤੁਸੀਂ ਕਥਾ ਫਰਮਾਵੇ ਹਨ ਉਹ ਜਗਰਾ ਕਰੋ ਮੈਂ ਦੱਸਿਆ ਸੀ ਤੇਰੀ ਖਿਦਮਤ ਦੇ ਅੰਦਰ ਹਜ਼ੂਰ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਖੁਦ ਮੈਂ ਜਦੋਂ ਅੱਗੇ ਇਸਲਾਮ ਪੇਸ਼ ਕੀਤਾ ਉਹਨੇ ਕੁਝ ਨਾ ਕੁਝ ਇਧਰਲੇ ਪਾਸੇ ਵੇਖਿਆ ਜਾਂ ਇੱਧਰ ਵੇਖਿਆ ਜਾਂ ਉਹਨੇ ਕਿਹਾ ਮੈਨੂੰ ਟਾਈਮ ਦੇ ਇੱਕ ਰਾਤ ਦਾ ਸਵੇਰ ਨੂੰ ਮੈਂ ਆਪਣੇ ਅੱਬੇ ਨਾਲ ਮਸ਼ਵਰਾ ਕਰਕੇ ਦੱਸਾਂਗਾ ਆਪਣੀ ਅੰਮਾ ਨਾਲ ਮਸ਼ਵਰਾ ਕਰਕੇ ਦੱਸਾਂਗਾ ਮੇਰਾ ਕਿ ਯਾਰ ਉਹਨੂੰ ਆ ਲੈਣ ਦਿਓ ਉਹਦੇ ਨਾਲ ਮਸ਼ਵਰਾ ਕਰਕੇ ਦੱਸਾਂਗਾ ਨਬੀ ਅਲੈਹਿ ਸਲਾਮ ਫਰਮਾਉਂਦੇ ਨੇ ਕਿ ਅਬੂ ਬਕਰ ਸਦੀਕ ਮੈਂ ਇਸਲਾਮ ਪੇਸ਼ ਕਰਦਾ ਗਿਆ ਉਹ ਮੁਹੰਮਦ ਦਾ ਕਲਮਾ ਪੜਦਾ ਗਿਆ ਨਾਲ ਹੀ ਕਹਿ ਦਿਓ ਰਜ਼ੀ ਅੱਲਾਹੁ ਤਾਲਾ ਚਾਰ ਯਾਰ ਨਬੀ ਦੇ ਆਸ਼ਿਕ ਤੇ ਕੋਈ ਨਾ ਚਾਰਾਂ ਵਰਗਾ ਨਾ ਇਸ ਧਰਤੀ ਪੈਦਾ ਕੀਤਾ ਇਹਨਾਂ ਜਾਨਣ ਸਾਰਾਂ ਵਰਗਾ ਨਾ ਕੋਈ ਆਇਆ ਤੇ ਨਾ ਕੋਈ ਆਣਾ ਇਹਨਾਂ ਚਾਰਾਂ ਵਰਗਾ ਆਜ਼ਮ ਸ਼ਾਨ ਸਦੀਕ ਕੀ ਦੱਸਾਂ ਉਹ ਇੱਕੋ ਯਾਰ ਹਜ਼ਾਰਾਂ ਵਰਗਾ ਜਿਹੜੇ ਸੁਹਾਬਾ ਦੀ ਸ਼ਾਨ ਦੇ ਅੰਦਰ ਸਾਡੇ ਨਾਲ ਆ ਅਸੀਂ ਲੈ ਉਹਦੇ ਸ਼ੇਰ ਵੀ ਪੜ੍ਹਦੇ ਨੇ ਤਵੱਜੋ ਜ਼ਰਾ ਕਰੋ ਪਤਾ ਚੱਲ ਗਿਆ ਜ਼ਾਤੀ ਮੁਖਾਲਫਤ ਕੋਈ ਨਹੀਂ ਜ਼ਾਤੀ ਰੰਜ ਕੋਈ ਨਹੀਂ ਤੂੰ ਨਬੀ ਦੀ ਸ਼ਾਨ ਬਿਆਨ ਕਰ ਅਸੀਂ ਤੇਰਾ ਸੌਦਾ ਲਿਆ ਕੇ ਦੇਣ ਨੂੰ ਤਿਆਰ ਹਾਂ ਤੂੰ ਨਬੀ ਅਲੈਹਿ ਸਲਾਮ ਦੇ ਇਸ਼ਕ ਦਾ ਇਜ਼ਹਾਰ ਕਰ ਅਸੀਂ ਜਨਾਬ ਅਲੀ ਤੇਰੇ ਨਾਲ ਤਾਵਨ ਕਰਨ ਵਾਸਤੇ ਤਿਆਰ ਹਾਂ ਜਨਾਬ ਸਦੀਕ ਅਕਬਰ ਦੀ ਸ਼ਾਨ ਬਿਆਨ ਕਰ ਅਸੀਂ ਨੌਕਰੀ ਕਰਨ ਵਾਸਤੇ ਤਿਆਰ ਹਾਂ ਮਾਲਿਕ ਉਲ ਮੁਲਕ ਇਹ ਸਾਰੇ ਮਜਮੇ ਨੂੰ ਨਬੀ ਅਲੈਹਿ ਸਲਾਮ ਦੇ ਆਸ਼ਕਾਂ ਦਾ ਸੱਚਾ ਇਸ਼ਕ ਅਤਾ ਫਰਮਾ ਐਨ ਇਸ਼ਕ ਦੀ ਅੱਗ ਹੱਡਾਂ ਦਾ ਬੋਲਣ ਤੇ ਆਸ਼ਿਕ ਬੈ ਸਕੀਂਦੇ ਖੱਤ ਕੇ ਜਾਨ ਜਿਗਰ ਵਿੱਚ ਯਾਰਾ ਇਹ ਬੈਠ ਕਬਾਬ ਤਲੀਂਦੇ ਸਰਗਰਦਾਨ ਫਿਰ ਨਹਰ ਵੇਲੇ ਖੂਨ ਜਿਗਰਦਾ ਪੀਂਦੇ ਆਸ਼ਿਕ ਬਾਹੇ ਪਰ ਇਸ਼ਕ ਨਸੀਬ ਕਹਿੰਦੇ ਉੱਚੀ ਜ਼ਰਾ ਕਹਿੰਦੇ ਸੁਭਾਨ ਅੱਲਾਹ ਸਦੀਕ ਦੀ ਸ਼ਾਨ ਵੀ ਨਾਲ ਨਾਲ ਬੈਨ ਬਿਆਨ ਹੁੰਦੀ ਜਾਏਗੀ ਮਸਦੂਕ ਦੀ ਸ਼ਾਨ ਵੀ ਨਾਲ ਨਾਲ ਬਿਆਨ ਹੁੰਦੀ ਜਾਏਗੀ ਖਾਦਮ ਦੀ ਸ਼ਾਨ ਵੀ ਨਾਲ ਨਾਲ ਬਿਆਨ ਹੁੰਦੀ ਜਾ ਰਹੀ ਹੈ ਮਖਦੂਮ ਦੀ ਸ਼ਾਨ ਵੀ ਨਾਲ ਨਾਲ ਬਿਆਨ ਹੁੰਦੀ ਜਾ ਰਹੀ ਹੈ ਨੌਕਰ ਦੀ ਸ਼ਾਨ ਵੀ ਬਿਆਨ ਹੁੰਦੀ ਜਾ ਰਹੀ ਹੈ ਆਕਾ ਦੀ ਸ਼ਾਨ ਵੀ ਬਿਆਨ ਹੁੰਦੀ ਜਾ ਰਹੀ ਹੈ ਮੇਰਾ ਇਮਾਨ ਵੱਧ ਰਿਹਾ ਮੇਰਾ ਇਮਾਨ ਖੜਦਾ ਪਿਆ ਸੁਭਾਨ ਕਈਆਂ ਬੰਦਿਆਂ ਦਾ ਇਮਾਨ ਸੜੀ ਜਾਂਦਾ ਉਹ ਸੜਦਿਆਂ ਤੇ ਸੜੀ ਜਾਣ ਸਾਨੂੰ ਇਹਦੀ ਪਰਵਾਹ ਕੋਈ ਨਹੀਂ ਖਸੂਸੀ ਗਸ਼ਤ ਵਾਸਤੇ ਚੱਲੀਏ ਹਜ਼ਰਤ ਅਲੀ ਵੀ ਨਾਲ ਨੇ ਰਜ਼ੀ ਅੱਲਾਹੁ ਤਾਲਾ ਅਨਹੁ ਹਜ਼ਰਤ ਮੀਰੇ ਹਮਜ਼ਾ ਵੀ ਨਾਲ ਨੇ ਬਾਅਦ ਚ ਇਸਲਾਮ ਲੈ ਕੇ ਆ ਜਨਾਬ ਅਲੀ ਸਾਹਿਬ ਇਬਨ ਅਬੀ ਵਕਾਸ ਵੀ ਨਾਲ ਨੇ ਜਨਾਬ ਅਬੂ ਬਕਰ ਸਦੀਕ ਰਜ਼ੀ ਅੱਲਾਹੁ ਤਾਲਾ ਅਨਹੁ ਵੀ ਨਾਲ ਨੇ ਹੋਰ ਵੀ ਕੁਝ ਸਹਾਬਾ ਇਕਰਾਮ ਨਾਲ ਅੱਜ ਮੱਕੇ ਦੀਆਂ ਗਲੀਆਂ ਦੇ ਅੰਦਰ ਪਿਆਰਾ ਪੈਗੰਬਰ ਖਸੂਸੀ ਗਸ਼ਤ ਵਾਸਤੇ ਨਿਕਲਿਆ ਤੇ ਪਹਿਲਾ ਨੰਬਰ ਬਿਆਨ ਕਰਨ ਵਾਸਤੇ ਕਿ ਰਹਿਮਾਨ ਜ਼ਿਆ ਕਲਮਾ ਤੇ ਪੜ ਦਿੱਤਾ ਸ਼ੇਰ ਦੇ ਅੰਦਰ ਤਰਜਮਾ ਕਰ ਸਾਨੂੰ ਮਜ਼ਾ ਜ਼ਿਆਦਾ ਆਉਂਦਾ ਤੇ ਯਾਦ ਵੀ ਰੱਖਾਂਗੇ ਮੈਂ ਕਿਹਾ ਪਹਿਲੇ ਨੰਬਰ ਦਾ ਤਰਜਮਾ ਇਹ ਬਣਦਾ ਕਿ ਬਾਜ ਖੁਦਾ ਮਬੂਦ ਨ ਕੋਈ ਬਾਜ ਖੁਦਾ ਮਬੂਦ ਨ ਕੋਈ ਵਿੱਚ ਜ਼ਮੀਨ ਅਸਮਾਨ ਬਾਦ ਮੁਹੰਮਦ ਨਬੀ ਨ ਕੋਈ ਇਹ ਜਿਸ ਦੀਆਂ ਉੱਚੀਆਂ ਸ਼ਾਨਾਂ ਜਰਾ ਕਰ ਜਨਾਬ
اور میں جڑا تیرے نال وعدہ کیتا اے اس کو جو نہیں جائے گا اور تینوں پتہ ہی کوئی نہیں لگنا اے پونے بارہ ہوں گے تے پرانے اسی پرانا ٹینگ رکھیا ہے بندے آپ بھی اسی پرانے آزاد گرامی شیاں پرانی چنگیاں لگدیاں ایک بابا پرانا گڑ لگدا پھر بابا نواں لے لا کہندا جڑا تماکو چوا کے جناب دے او اصلا بندا او تانوں کی پتہ توجہ ذرا کرو میرے پیارے پیغمبر صلی اللہ علیہ وسلم دی شان میں تیرے سامنے دسدا پیاواں اے خصوصی گشت واسطے بلکہ عمومی گشت واسطے دوپہر دا ویلا ہے ابو لاب بھی کراٹے لیندا تے یتیماں دا مال کھا کے ستا دیا امیہ بھی ستا دیا یتیم دا حلوا کھا کے اسی طریقے جنی شرک اینڈ کمپنی ساری دی ساری ستی پئی ہے پر ایک صدا نے آواز بلند ہوئی تے بیدار کر دیتا سارے بے ایماناں نوں کیڑی آواز تو بھی ذرا بلند کر دے لا الہ الا اللہ کیونکہ اس کلمے دے راز میارے نے اس کلمے دے راز میارے نے اس ڈب دے بیڑے تارے نے سانو دسیا مدینے والے نے پڑھو لا الہ الا اللہ سارے جاگ پئے بڑا غصہ لگا پہ جی لا الہ الا اللہ اللہ تو سوا حاجت روا کوئی نہیں رب تو سوا مشکل کشا کوئی نہیں تے تیرے ساڈے تے رب جڑے ہیں 360 بابے انہاں دی دکان تے چلنی کوئی نہیں ہے تے ساڈے دنیا قوال قبول سارے بھوکے مرن گے لہذا پہلی مرتبہ تشدد کرو تشدد کرنے واسطے آ گئے نبی علیہ السلام جو تے پتھر برسائے جناب ابو بکر صدیق کہنے لگے محبوبہ میری منت مان لا حضور فرماتے ہیں تو کی کہنا چاہنا ابو بکر محبوبہ انہاں دے واسطے بددعا کر دے ساریاں دا بیڑا غرق ہو جائے نبی علیہ السلام نے فرمایا تو بدعا دی گل کردا میں کہ نہ پتھر مارن والے یارا اینو کہندے انا کلا اعلی خلق نازیم پتھر مارن والے یارا جی میرے والے آمین آ سینے نال لگاوا کدے نہ دو صدیق نے پتا چل گیا رحمت للعالمین ان دے خلاف بدعا کرنے واسطے حضور تیار کوئی نہیں تے جڑا ذہن نبی دا پھر اوہی ذہن صدیق دا بن گیا تے نبی علیہ السلام تے انج چھا گئے حضرت علی بیان کردے نے کوفے دی جامع مسجد دے اندر ساریاں خلافتاں دا دور مک گیا انہاں دی اپنی خلافت سی کوفے دی جامع مسجد دے اندر کہندے من اشجا سب تو وڈا بہادر کون ہے سارے صحابہ کہن لگے تسی سب تو وڈے بہادر ہو کیونکہ تسی میدان بدر دے عالمی چیمپئن اور تسی جناب علی میدان احد بہت بڑے پہلوان حضرت علی فرما دے نے سب تو بڑا بہادر ابو بکر صدیق سی جدو ساڈی طاقت وی نہ پئی کہ اگے ہوئیے کہ ابو بکر پتھراں دی بارش دے اندر سونے تے انج جھک گیا چھا گیا جویں مرغی بچیاں تے چھا جاندی ہے شان شان صدیق کی دساں اوے کوئی یار ہزاراں صحابی اگے آیا نبی علیہ السلام نو چھکے لے گیا کیونکہ منکرین تبلیغ جڑے تشدد کر دے نے تے پھر پتھر بھی برسان دے نے اور مار مار کے کئی میں کل اخبار پڑھیا پیسے بھی کٹ کے لے گئے حضرات گرامی تشدد کر دے نے تشدد پہلا دا چلیا ریا حضرت ابو بکر صدیق زخمی ہو گئے میں مختصر کر کے اگے ذرا چلا جناب صدیق اکبر زخمی ہو گئے ماں نے دودھ تیار کیتا کھجیاں تیار کیتیاں ایک خاص قسم دا حلوہ بن جاندا سی اس ویلے او تیار کر کے رکھیا مصطفیٰ دی زیارت کرانا تہاڈا کام ہے دکھاں نوں آرام دینا میرے اللہ دا کام ہے اج دا عاشق ہوندا اونوں کیا جاوے نا بھی دودھ پینا کہندا جمے کا دے واسطے جمے کا دے واسطے دودھ لے یہ ہے ہی ہمارا حق یتیم کیا ہوتے ہیں ہم سے بڑا کون یتیم ہے دنیا میں نہ ہی ہم نے پیدا ہونے دیا نہ ہونے دیں گے حضرات کے امی تیرے جزرا کرو جناب صدیق اکبر نے دودھ بھی نہ پیتا کھجوراں بھی نہ کھادیاں فرمایا میں مدنی سرکار دے کول لے جاؤ نقطہ یاد کر کے جائے نقطہ یاد کر کے جائے ایک نقطہ بھی یاد ہو گیا ایک نوجوان کا دماغ بھی میری تقریر سن کے بالکل انقلاب پیدا ہو گیا انشاءاللہ جلسہ کرانے والے تیری بخشش بھی انشاءاللہ ہو جائے گی
ਜਾਏਗੀ, ਮੇਰੀ ਬਖਸ਼ਿਸ਼ ਵੀ ਹੋ ਜਾਏਗੀ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਬਸ਼ਰਤੇ ਕਿ ਸ਼ਿਰਕ ਤੇਰੇ ਅਕੀਦੇ ਵਿੱਚ ਨਾ ਹੋਇਆ, ਤੇਰਾ ਟਿਕਟ ਸਾਫ਼ ਹੋਇਆ ਆਖਰਤ ਦਾ, ਉਹਦੇ ਅੰਦਰ ਬਿਦਤ ਦਾ ਧੱਬਾ ਨਾ ਹੋਇਆ, ਬਖਸ਼ਿਆ ਜਾਏਗਾ ਐਨੀ ਯਕੀਨ ਦੇ ਨਾਂ ਤੇ ਕਿਤੇ ਹਲਵਾ ਨਾ ਖਾਧਾ ਹੋਇਆ ਹੋਇਆ 2 ਕਿਲੋ ਬਖਸ਼ਿਆ ਜਾਏਗਾ। ਤਾਂ ਹਰ ਹਾਲ ਜਨਾਬ ਸਿੱਧੀ ਕਿਹਾ ਅਕਬਰ ਨੇ ਕਿਹਾ ਮੈਂ ਦੁੱਧ ਨਹੀਂ, ਮੈਂ ਲੈ ਚੱਲੋ ਲੈ ਚੱਲੋ। ਇੱਕ ਗੁਲਾਮ ਦੇ ਮੋਢੇ ਤੇ ਇੱਧਰਲੇ ਪਾਸੇ ਹੱਥ ਰੱਖ ਲਿਆ, ਇੱਕ ਗੁਲਾਮ ਦੇ ਮੋਢੇ ਤੇ ਇੱਧਰਲੇ ਪਾਸੇ ਹੱਥ ਰੱਖ ਲਿਆ, ਜਾ ਰਿਹਾ ਪੈਰ ਜ਼ਮੀਨ ਤੇ ਆਸ਼ਕਾਨਾ ਅੰਦਾਜ਼ ਦੇ ਅੰਦਰ ਕਸਰਦੇ, ਇਹਨੂੰ ਕਹਿੰਦੇ ਨੇ ਆਸ਼ਿਕ, ਆਸ਼ਕਾਨਾ ਅੰਦਾਜ਼ ਦੇ ਅੰਦਰ ਜਾਂਦੇ ਪਏ ਨੇ। ਤੇ ਜੇ ਅੱਲਾ ਦੇ ਪਿਆਰੇ ਪੈਗੰਬਰ ਨੂੰ ਪੈਗਾਮ ਭੇਜ ਦਿੰਦੇ ਕਿ ਅਬੂ ਬਕਰ ਤੇਰਾ ਬੜਾ ਜ਼ਖਮੀ, ਰਾਤ ਨੂੰ ਇਸ਼ਾ ਤੋਂ ਬਾਅਦ ਆ ਕੇ ਮਹਬੂਬਾ ਆਪਣੇ ਯਾਰ ਦੀ ਨੂੰ ਮਿਲ ਜਾ ਕੇ, ਨਬੀ ਅਲੈਹਿਸ ਸਲਾਮ ਲਾਜ਼ਮੀ ਆ ਜਾਂਦੇ। ਜਨਾਬ ਅਬੂ ਬਕਰ ਕਹਿਣ ਲੱਗੇ ਨਹੀਂ, ਮੈਨੂੰ ਲੈ ਚੱਲੋ ਤਾਂ ਕਿ ਖਾਨੇ ਮਾਰ ਵਾਲਿਆਂ ਨੂੰ ਪਤਾ ਲੱਗ ਜਾਏ ਕਿ ਜੋ ਹੋਤਾ ਹੈ ਆਸ਼ਿਕ ਦੋ ਜਾਤਾ ਹੈ ਦਰ ਪਰ, ਜੋ ਹੋਤਾ ਹੈ ਆਸ਼ਿਕ ਵੋ ਜਾਤਾ ਹੈ ਦਰ ਪਰ, ਨਬੀ ਕੋ ਵੋ ਦਰ ਦਰ ਬੁਲਾਤਾ ਨਹੀਂ ਹੈ। ਕਦੇ ਸਾਰੀਆਂ ਗੱਲਾਂ ਤੇ ਵੀ ਖਿਆਲ ਕਰਿਆ ਕਰ, ਧਿਆਨ ਕਰਿਆ ਕਰ, ਆਪਣਾ ਦਿਮਾਗ ਨੂੰ ਪੰਚਾਇਤ ਵਿੱਚ ਬੜਾ ਇਸਤੇਮਾਲ ਕਰਦਾ, ਵਕੀਲ ਨੂੰ ਮਸ਼ਵਰਾ ਦੇਣਾ ਪੈ ਜਾ, ਤੇਰੇ ਵਰਗਾ ਵਕੀਲ ਜ਼ਮੀਨ ਕੋਈ ਨਹੀਂ, ਉਹ ਤੇਰਾ ਦਿਮਾਗ ਬੜਾ ਨਾ ਮੰਨੇ ਤੇ ਤੂੰ ਕੁਰਾਨ ਦੀ ਨਹੀਂ ਮੰਨਦਾ, ਜੇ ਮੰਨਣ ਤੇ ਆਵੇ ਤੇ ਟੈਂਪਰ ਸ਼ਾਹ ਦੀ ਮੰਨ ਲੈ। ਅੱਲਾ ਮੀਆਂ ਤੈਨੂੰ ਕੁਰਾਨ ਤੇ ਹਦੀਸ ਤੇ ਚੱਲਣ ਦੀ ਤੌਫੀਕ ਅਤਾ ਫਰਮਾਵੇ, ਉੱਚੀ ਜ਼ਰਾ ਕਹਿ ਦੇ ਆਮੀਨ। ਜਨਾਬ ਸਦੀਕ ਅਕਬਰ ਆਸ਼ਕਾਨਾ ਅੰਦਾਜ਼ ਦੇ ਨਾਲ ਆਪ ਜਾਂਦੇ ਪਏ ਨੇ, ਔਰ ਫਿਰ ਹਜ਼ੂਰ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਕੋਲ ਪਹੁੰਚ ਗਏ। ਮੀਆਂ ਸਾਹਿਬ ਸੈਫੁਲ ਮਲੂਕ ਵਾਲਿਆਂ ਦਾ ਸ਼ੇਰ ਯਾਦ ਆ ਗਿਆ ਮੈਨੂੰ ਕਿ ਆਸ਼ਿਕ ਦਾ ਜੋ ਦਾਰੂ ਦੱਸੇ ਬਾਜ ਵਿਸਾਲ ਸਜਨ ਦੇ, ਜਾਣ ਅਣਾ ਤੇ ਰਾਸ ਨਾ ਜਾਣੇ ਮਨ ਦੇ। ਇੱਕ ਦਾਰੂ ਮੁਸ਼ਕਿਲ ਜਿਹਾ ਲੱਗਦਾ ਆ ਰਿਹਾ, ਇਹਦਾ ਮੈਨਾਂ ਹੁੰਦਾ ਆਪਣਾ ਇਲਾਜ ਕਰਨ ਵਾਲੀ ਦੁਆ। ਆਸ਼ਿਕ ਦਾ ਜੋ ਦਾਰੂ ਦੱਸੇ ਬਾਜ ਵਿਸਾਲ ਸਜਨ ਦੇ, ਉਹ ਸਿਆਣਾ ਜਾਣ ਅਣਾ ਤੇ ਰਾਸ ਨਾ ਜਾਣੇ ਮਨ ਦੇ। ਪਿਆਰੇ ਪੈਗੰਬਰ ਨੇ ਦੂਰੋਂ ਵੇਖਿਆ, ਨਜ਼ਰ ਨੇ ਵੇਖਿਆ ਤੈਨੂੰ, ਨਬੀ ਅਲੈਹਿ ਸਲਾਤੁ ਵਸਲਾਮ ਨੇ ਦੂਰੋਂ ਵੇਖਿਆ ਜਨਾਬ ਸਦੀਕ ਅਕਬਰ ਨੂੰ, ਸਦੀਕ ਅਕਬਰ ਨੇ ਆਪਣੇ ਮਹਬੂਬ ਨੂੰ ਦੂਰੋਂ ਵੇਖਿਆ, ਸੀਨੇ ਦੇ ਨਾਲ ਸੀਨਾ ਲੱਗਦਾ ਗਿਆ, ਸਦੀਕ ਦੇ ਜ਼ਖਮਾਂ ਨੂੰ ਆਰਾਮ ਆਉਂਦਾ ਗਿਆ। ਬਹੁਤ ਸਾਰੇ ਜ਼ਖਮਾਂ ਦਾ ਇਲਾਜ ਵਸਲ ਹੈ। ਹਜ਼ਰਤ ਉਸਮਾਨੇ ਗਨੀ ਨੇ ਹਜੇ ਇਸਲਾਮ ਨਹੀਂ ਸੀ ਕਬੂਲ ਕੀਤਾ, ਉਸਮਾਨੇ ਗਨੀ ਨੂੰ ਪਤਾ ਚੱਲ ਗਿਆ ਕਿ ਮੇਰਾ ਯਾਰ ਉਹਦੀ ਤਾਜਰ, ਉਸਮਾਨ ਦੀ ਤਾਜਰ, ਜਨਾਬ ਅਬੂ ਬਕਰ ਸਦੀਕ ਦੀ ਤਾਜਰ, ਦੁਕਾਨਦਾਰਾਂ ਦੇ ਦੁਕਾਨਦਾਰਾਂ ਨਾਲ ਬੜੀਆਂ ਮੁਹਬਤਾਂ ਹੁੰਦੀਆਂ, ਲੈਣ ਦੇਣ ਵੀ ਹੁੰਦਾ ਜਨਾਬ ਅਲੀ, ਪੜਤਾਲ ਕਰਨੀ ਪੈ ਜਾਏ ਇੱਕ ਨੂੰ ਜਨਾਬ ਅਲੀ ਚੋਰੀ ਹੋਈ ਉਹ ਪਰਲੇ ਪਾਸੇ ਸਾਰਾ ਖਾਣੇ ਵਾਲ ਬੰਦ ਹੋ ਜਾਂਦਾ, ਪਤਾ ਚੱਲ ਗਿਆ ਕਿ ਲਿੰਕ ਇੱਕ ਪਿਆਰ ਅਤੇ ਮੁਹਬਤ ਹੁੰਦੀ ਹੈ। ਸੁਣਿਆ ਬੜਿਆ ਆਇਆ ਸੀ, ਆਰਾਮ ਬੜੀ ਜਲਦੀ ਆ ਗਿਆ, ਕਹਿੰਦਾ ਮੇਰਾ ਕਮਾਲ ਨੇ ਨਾ ਨਾ ਲਾ ਲਾ ਦਿੱਤਾ ਸਦਕਾ ਨਾ ਕਾਰੋਬਾਰ ਦਾ ਸਦਕਾ, ਅਸੀਂ ਤੇ ਖੰਡ ਹਾਂ ਯਾਰੋ ਖੁਦਾ ਦੇ ਯਾਰ ਦਾ। ਨਬੀ ਅਲੈਹਿਸ ਸਲਾਮ ਨੇ ਦੁਆ ਕੀਤੀ, ਅੱਲਾ ਨੇ ਆਰਾਮ ਦਿੱਤਾ, ਆਰਾਮ ਦੇਣ ਵਾਲਾ ਕੌਣ ਹੈ ਬੋਲੋ? ਅੱਲਾ। ਕਦੇ ਅੱਲਾ ਦਾ ਨਾਮ ਵੀ ਲੈ ਦਿਆ ਕਰੋ, ਚਿੱਕਰ ਸ਼ਾਹ, ਕਾਲੀ ਸ਼ਾਹ, ਭਸੂਰੀ ਸ਼ਾਹ, ਇਹਨਾਂ ਦੇ ਨਾਂ ਹਰਗ ਨਹੀਂ ਲੈਂਦੇ ਹੋ। ਖੁਦਾ ਨੇ ਪਾਉਣਾ ਪੈਣਾ ਕੀ ਭੈੜ ਕੀਤਾ, ਮਾਲਿਕੁਲ ਮੁਲਕ ਨੇ ਤੈਨੂੰ ਅਸ਼ਰਫੁਲ ਮਖਲੂਕ ਕਾਤ ਬਣਾਇਆ, ਸਾਰੀ ਕਾਇਨਾਤ ਵਿੱਚੋਂ ਉੱਚਾ ਇਨਸਾਨ ਤੈਨੂੰ ਬਣਾਇਆ, ਇਸ ਵਾਸਤੇ ਤੈਨੂੰ ਕਦੇ ਕਦੇ ਕਹਿ ਦਿਆ ਕਰ, ਬਲਕਿ ਹਮੇਸ਼ਾ ਕਿਹਾ ਕਰ ਕਿ ਔਲਾਦ ਵੀ ਅੱਲਾ ਹੀ ਦਿੰਦਾ ਹੈ, ਰਿਜ਼ਕ ਵੀ ਅੱਲਾ ਹੀ ਦਿੰਦਾ ਹੈ, ਪਾਣੀ ਵੀ ਅੱਲਾ, ਚੰਨ ਦੇ ਕੋਲ ਮੈਨੂੰ ਬੱਦਲ ਨਜ਼ਰ ਆਉਂਦੇ ਨੇ, ਰਹਿਮਤ ਵਾਲੀ ਬਾਰਿਸ਼ ਵੀ ਅੱਲਾ ਹੀ ਵਰਸਾਏ, ਸੁਭਾਨ ਰਹਿਮਤ ਵਾਲੀ ਤੂੰ ਗਲੀਆਂ ਪਕਾ ਕੇ ਵੰਡ ਦੇ ਸਕਦਾ ਹੈ, ਮੌਲਵੀ ਦੇ ਉਪਰਾ ਪਾਸਾ ਕੇ ਡਕਾਰ ਸ਼ਾਇਦ ਨਾ ਲਵੇ, ਲੇਕਿਨ ਮੀਂਹ ਜਦੋਂ ਨਹੀਂ ਪਾਏਗਾ ਕੌਣ ਪਾਏਗਾ? ਅੱਲਾ। ਸੈਰ ਖਰਾਬ ਕਰਨੀ ਚਾਹੀਦੀ ਹੈ ਪਰ ਅੱਲਾ ਦੇ ਨਾਂ ਦੇ, ਬੱਕਰਾ ਦੇ ਅੱਲਾ ਦੇ ਨਾਂ ਦੇ, ਛਤਰਾ ਦੇ ਅੱਲਾ ਦੇ ਨਾਂ ਤੇ, ਹਲਵਾ ਦੇ ਸ਼ਬ ਤਕਸੀਮ ਕਰ ਪਰ ਅੱਲਾ ਦੇ ਨਾਂ ਤੇ, ਸੱਤਦਾਰ ਨੂੰ ਤੇ ਤੇਰੇ ਪਿਓ ਨੂੰ ਸਵਾਦ ਪਹੁੰਚੇਗਾ, ਤੇਰੀ ਅੰਮਾ ਨੂੰ ਸਵਾਦ ਪਹੁੰਚੇਗਾ, ਇਸ ਸਾਲੇ ਸਵਾਦ ਦਾ ਕੋਈ ਮੁਨਕਰ ਨਹੀਂ, ਪਰ ਦੇ ਕਿਸੇ ਸੱਤਦਾਰ ਨੂੰ
مشین میں بہن جانا کپڑا وغیرہ یا پیسہ اے مسجد کی خدمت کریں گا، مجھے کر لا ثواب دی، انشاءاللہ ثواب پہنچے گا الی یوم الدین۔ تو یہ ماشاءاللہ کسی چشتی صاحب نے کھلا دیتا ہے، اس بار جائے گا الی لیٹرین۔ اللہ نے حقدار دن کی توفیق عطا فرماوے، میں لبڑ کٹیاں کو معافی مانگ لے کہ ہم اسی یتیما نو کھڑا کرنا۔ حضرات گرامی توجہ ذرا کرو، اے سارے لاکھاں دے لال دا یار قانون میرا بن گیا، تسی بھی قانون بنا لو، قانون میرا بن گیا ہن میرا او یار جڑا آمنا دے لال دا یار، سمان تیریاں میری یاریاں وی ٹٹیاں بس مک گئیاں، ہن دوستی لا تے قرآن نال لا تاں یاری باقی رہ سکدی اے، نماز نال پیار پا جنیاں وی اس ویلے تک ہیں نماز نال پیار پا، ورنہ نہیں۔ عثمان غنی دی ماسی وی سمجھاندی ہوندی سی روایات دے اندر موجود دے کہ پتر تو اسلام قبول کر لا بڑا ہی چنگا رہے گا، تو تے شریف انسان ہے، صبر کریں تیرے زخمان دی برکت نال میں عثمان نو نبی دا غلام بنا دیتا۔ تبلیغ دا بڑا فائدہ ہوں گا، کوئی بندہ من نہ مننے بے شک نہ مننے جاوے جنم دے اندر، کوئی بندہ مننے نہ مننے وہ اپنی مرضی ہے، تبلیغ دا بڑا اثر ہوں گا۔ دو شاعر سی بڑے لمبے چوڑے، اے میں انگلینڈ گیا نا خطاب کرنے واسطے، برمنگم تو لے کے سکاٹ لینڈ برسلن تک میں جنیا تقریرا کیتیاں، اتنے تبلیغی جماعت والے نے کاراں پہلے کھڑی ہوئی ہیں، نال پرچی آ جاندی سی کہ بیدر من زیاد تو ساڈے پاکستان چوں آیا ہوں، کہ سنگیتی بھی تنگ کردے آ تو ہی تے بیان کرنی کرنی ہے، تے اے گل ذرا ضرور سنا دیں۔ میں کہ میں ضرور سنا دیاں گا۔ بے شاعر سی تے ہے دے پکے مشرک، رب تو پتر نہیں سی مانگدے، جدو بھی انہوں نے پتر منگنا جناب علی کوٹنے شاہ کو یا کونڈے شاہ کو، اللہ دا نام لیندے ہی نہیں سی۔ ایک دن ایک تبلیغی جماعت والے دی گل من کے دس دن واسطے چلے گیا، دوجا شاعر پیچھے آیا، آ کے آخن لگا جناب غلام رسول صاحب کتنے چلے گئے، بیوی کہنے لگی تو بسترا بسترا بن کے چلے جا رہا پنڈ، بڑا سمجھایا بھی نہ جا پر وہ منیا نہیں، پتہ نہیں کی گل۔ کہنے لگو دے آن تو پہلے پہلے ایک مصرا شیر دا وہ میز تے رکھ دیں، انہوں کہیں جواب وہ مانگدا سی تیرا ساتھی، مصرا کی سی کہندا مصرا جناب قوالی سے نفرت اور چلوں پہ جانا قیامت نہیں تغرار کیا۔ جڑا بندہ نفرت کرتا ہے انہیں اپنا اظہار تے کرنا ہوں گا، قوالی سے نفرت عرصوں سے نفرت موت کے کنویں سے نفرت اور چلوں پہ جانا قیامت نہیں ہے تو پھر اور کیا ہے۔ انہیں چلو وہ بھی دس دن پورے ہو گئے، ہوں دیکھا مصرا میز سے پیا وہی بیوی کہتے وہ جواب دے دے، ویلے رہتے شاعر کے کام کرتے رہتے ہیں، وہ جواب دے دے، انہیں جواب لکھتا بھی کتنے آیا نا میں تمہیں کتنے چلنا کہ انہوں نے جواب دے دوں کہ لکھا کہ گندا جی قوالی سے نفرت اور کلوں پہ جان حماقت نہیں ہے تو اور کیا ہے۔ انہیں لکھیا ہوا مجھ کو معلوم مرکز میں جا کر یہ جنت نہیں ہے کیا۔ اے نہ نعرہ مارو، میں کھیر ہونے کھا گیا ہوں، جی شاید رب نے حلال کی اللہ کے نام کی شاید ہوگی، جہاں ساتھیوں نے انتظام کیتے کھان پین دے اللہ انہوں اجر عظیم عطا فرماوے، آخو آمین۔ تے اگلی دعوت بھی جلدی کرن دی اللہ توفیق دے دے، انہیں تاں دس رہا بھی لوکی سڑن، وہ کہتے پتہ نہیں دیو بندی بھوکے مر گیا، جن اسی مرغا کھانے تو نصیب ہی کوئی نہیں۔ کہی برکت نہ قرآن کی برکت، سبحان اللہ کہہ دیا سارے کوئی کمال نہیں، قرآن کی برکت نہ نبی علیہ السلام کی شان بیان کر دیں وہ برکت نہ اللہ دتا تو زندہ بھی اپنے نام دیا جہاں حلال نے، اس واسطے کر کے کہندا ہوا مجھ کو معلوم مرکز میں جا کر یہ جنت نہیں ہے تو پھر اور کیا، ہزاروں کا آنا ہزاروں کا جانا
हजारों को हाथों से खाना खिलाना, खिलाना के खाना ऐसे खाना ही खाना, दूजे पास खाना ही नजर आता खिलाना। मैं सिंह भी कह के आया नवाब शाह, मैं कदे कदे मुल्ला तू ही ग्यारहवीं दुआया कर, कदे कदे मुल्ला तू ही ग्यारहवीं दुआया कर, फिर नी पका के सारे पिंड नू खवाया कर, जो तू दस ना आप क्यों नहीं करदा, तेरी ईद उठे जिथे कोई मरदा, तू करे सुकान वाले आ। मौलवी जी कहे पासे शुरू हो गया, मैं चलो आप पासा तब्दील कर लेने, अगे जरा आओ हजूर नबी करीम सल्लल्लाहु अलैहि वसल्लम दा यार अबू बकर सदीक दी बरकत नाल उस्मान गनी ने कलमा पढ़िया, ते कदे टकराव हो जाए ते कई बंदे सीधे राह ते आ जांदे, हजारों का आना हजारों का जाना हजारों को हाथों से खाना खिलाना, ए सबको खिला कर फिर आप खाना, सखावत नहीं है दगरार क्या है, सबको खिला कर। मैं कोई चापलूसी नहीं करता तबलीगी जमात वाली की, एक कदे कदे साडे उत्ते वर पैंदे नहीं कहो सुभान अल्लाह, मैं जिहड़ी सच्चियां गल्लां सही उहदी तस्वीर कशी करदा पिया, सबको खिला कर फिर आप खाना, सिखावत नहीं है तो फिर और क्या है। इन शेर सुने फनदा फनकार जिहड़ा ना उही कदरदान हुंदा, वह भी अपनी बीवी ने जाके लड़ पिया, कहिंदा वो गुलाम रसूल 10 दिन लगा कर आया है, मैं 15 दिन लगा कर आऊंगा। सुभान गया सी ते कलीन शेर वापस आए ते मुस्तफा दी सुन्नत चेहरे ते रख के आए, सारा महला खुश हो गया, ते एक माशाल्लाह हजरत साहब उत्थे रहंदे हुंदे सी, इमाम साहब वो खुश ना होए। तवज्जो जरा करो लोगो, जनाब अबू बकर सिद्दीक रजी अल्लाह तआला अन्हु नु मालिक उल मुल्क ने बड़िया शाना अता फरमाईयां, ए 10-15 मिनट बाकी रह गए, कौने रातां ने लाए नबी करीम सल्लल्लाहु अलैहि वसल्लम दे खिलाफ सारा मक्का के घेरे दे अंदर लै लिया, नबी अलैहि सलातो सलाम दे घर मुबारक नु घेरे दे अंदर लै लिया, घेरा पै गया नबी अलैहि सलातो सलाम नु। लोगो तुसीं कहो मौलवी जी लफ्ज़ घेरे उत्ते बड़ा जोर दिना, मैं कहा ताकि एक मसला समझो आ जाए, जिहड़ा हर जगह मौजूद हुंदा है उहनू घेरा पैंदा ही नहीं, जिहड़ा हर जगह है ऐडा रकबा इन्हें बंदे बिना लैके रब नूं घेरा पा के दिखाऊंगा। अल्लाह कहना वासी याला रकबा ते बयान कर, अल्लाह कहंदा कि मामूली जिहा रकबा, वासी या कुर्सी हुस समा वल अर्ज वला यऊदुहु हिफ्ज़ुहुमा वो हुवल अलीउल अज़ीम। सुभान अल्लाह। और जिहड़ा हज़र नाज़र नहीं हुंदा उहनूं घेरा भी कदे कदे पै जांदा है, और जिहड़ा हज़र नाज़र उहनूं कदे घेरा पै सकदा नहीं, उह ते ज़मीनां दे अंदर भी मौजूद, आसमानां ते भी मौजूद, उह ते समुंदरां दे अंदर भी मौजूद, सारी कायनात दे अंदर मौजूद, उह ते तेरी शरग तों भी ज़्यादा नज़दीक। मौलवी जी ने कहा हाँ जी, वो यार कदे साडी गल भी सुन लिया कर, अपनी इको साल लगे हैं, कदे साडी भी सुन लिया। मैं कहा तू सुना, कहना देखो ना बनेरे ते जाण वास्ते पौड़ी लाउण दी लोड़ पैंदी है, लिहाजा अल्लाह नूं मिलना होवे ते पौड़ी वलियां दी लाउण दी लोड़ पैंदी है। मैं कहा असीं रब कोलों पुछ लैंदे हां तू रहिंदा कित्थे आ, तू उत्थे पौड़ी ला दिंदे आ, कहिंदा हाँ पुछ लो। मैं कहा अल्लाह कहिंदा नहनु अक़रबु इलैहि मिन हब्लिल वरीद, बंदे मैं ते तेरी शाह रग तो भी ज्यादा नेड़े वसदा, तुझे पौड़ी लाने की जरूरत है, मौलवी जी तू खड़ा हो जा, असीं इत्थे पौड़ी लाने आ ते वड्डे मोटे सारे बंदे नूं चढ़ा दिंदे। सुभान अल्लाह। उन्हें मिलने के जाना, अल्लाह मियां फरमांदा ना हनो करा भूल लई ही मिन हबल वरीद। हजूर ला थक तो नहीं गए कि मैंने खतरा कि भज ना जाओ, हजराते ग्रामी तवज्जो जरा करो, मेरे मदनी सरकार सल्लल्लाहु अलैहि वसल्लम सुते पए ने, हिजरत दी रात घेरा पिया। एक होर भी नुक्ता सुनता जा, पर छेटी छेटी सुन ले, नहीं तो खतरनाक कम ना हो जाए। एक नुक्ता सुन ला, पुराने जमाने के जेडे लोग कातल होंगे सन, या जी पुलिस होंगी सी जनाब अली बल्दिया मक्का दी, वह चादर से चार दीवारी का ख्याल करते सन, भावें मुशरिक सी, अंदर नहीं गए, सारी रात बाहर खड़ के इंतजार करते रहे
ਹੈ ਜੇ ਕਿਸੇ ਮੌਲੀ ਨੂੰ ਫੜਨਾ ਹੋਵੇ ਤਰਸਦੇ ਵੀ ਜਾ ਕੇ ਛਾਲ ਮਾਰਦੇ ਨੇ ਚਾਹੇ ਅੱਗੇ ਮਾਸ਼ਾਅੱਲਾ ਪੀਪਾ ਪਿਆ ਹੋਵੇ ਉਹਦੇ ਵਿੱਚ ਸਿਰ ਵੱਜੇ ਛਾਲ ਮਾਰਦੇ ਨੇ ਮੌਲੀ ਨੂੰ ਫੜ ਲੈਂਦੇ ਨੇ ਪਰ ਮੱਕੇ ਦੇ ਬੇਈਮਾਨ ਸਾਰੀ ਰਾਤ ਬਾਹਰ ਖੜ ਕੇ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਦਾ ਇੰਤਜ਼ਾਰ ਕਰਦੇ ਰਹੇ 10 ਅਕਤੂਬਰ ਤੋਂ ਬਾਅਦ ਮੌਲੀਆਂ ਨੇ ਕਾਮਯਾਬ ਹੋ ਜਾਣਾ ਅਸੀਂ ਇਹ ਕਾਨੂੰਨ ਬਣਾ ਦੇਵਾਂਗੇ ਕਹੋ ਇਨਸ਼ਾਅੱਲਾ ਤੇ ਜਿਹਨੇ ਆਣਾ ਤੇ ਬਾਹਰ ਹੀ ਬੈਠਾ ਹੋਇਆ ਰਹੇ ਅੰਦਰ ਨਾ ਵੜੇ ਤੇ ਵੱਜੋ ਜ਼ਰਾ ਕਰੇ ਲੋਕੋ ਮੇਰੇ ਮਦਨੀ ਸਰਕਾਰ ਸੱਲੱਲਾਹੁ ਅਲੈਹਿ ਵਸੱਲਮ ਮਰਾਮ ਫਰਮਾਉਂਦੇ ਪਏ ਨੇ ਤੇ ਅੱਧੀ ਰਾਤ ਨੂੰ ਨੂਰੀ ਆ ਗਿਆ ਨੂਰੀਆਂ ਦਾ ਸਰਦਾਰ ਆ ਗਿਆ ਜਿਬਰੀਲ ਆ ਗਿਆ ਜਗਾਇਆ ਅੱਲਾ ਦੇ ਪਿਆਰੇ ਪੈਗੰਬਰ ਨੂੰ ਯਾ ਅੱਲਾ ਜਿਬਰੀਲ ਜਾਗਦਾ ਪਿਆ ਹਜ਼ੂਰ ਪਾਕ ਸੁੱਤੇ ਪਏ ਨੇ ਜਿਬਰੀਲ ਕਦੇ ਤੂੰ ਵੀ 2 ਘੰਟੇ ਆਰਾਮ ਕਰ ਲਿਆ ਕਰ ਐਨੇ ਲੰਬੇ ਚੌੜੇ ਕੰਮ ਕਰਦਾ ਤੇਰਾ ਤੇ ਸਫ਼ਰ ਹੀ ਬੜਾ ਲੰਬਾ ਹੈ ਜ਼ਮੀਨ ਤੋਂ ਛਾਲ ਮਾਰ ਕੇ ਤੂੰ ਸਿਦਰਾ ਤੱਕ ਪਹੁੰਚਦਾ ਉੱਥੋਂ ਫਿਰ ਵਾਪਸ ਆਉਣਾ ਕਹਿੰਦਾ ਨਹੀਂ ਤੱਕ ਖਾਨੇ ਵਾਲੇ ਨੂੰ ਪਤਾ ਲੱਗਦਾ ਹੈ ਮੂਰੀ ਸੌਂਦਾ ਨਹੀਂ ਬਸ਼ਰ ਸੌਂਦਾ ਵੀ ਹਾਏ ਬਸ਼ਰ ਉਹਨੂੰ ਕਹਿੰਦੇ ਜਿਹੜਾ ਸੌਂ ਵੀ ਜਾਵੇ ਕਦੇ ਤਹੱਜਦ ਪੜ੍ਹਨ ਲੱਗ ਪਵੇ ਕਦੇ ਨਫਲ ਪੜ੍ਹਨ ਲੱਗ ਪਵੇ ਕਦੇ ਕੁਰਾਨ ਪੜ੍ਹਨ ਲੱਗ ਪਵੇ ਕਦੇ 2 ਘੰਟੇ ਵਾਸਤੇ ਸੌਂ ਵੀ ਜਾਵੇ ਬਸ਼ਰ ਸੌਂਦਾ ਹੈ ਤੇ ਨੂਰ ਸੌਂਦਾ ਤੇ ਜਿਹੜਾ ਜਲਦੀ ਨੂਰੀ ਅਜਬ ਚੱਲ ਰਹੀ ਹੈ ਸਮਝ ਮੇ ਮੇਰੇ ਕੁਛ ਵੀ ਆਤਾ ਨਹੀਂ ਹੈ ਤਕਰੀਰ ਖਾਨੇ ਵਾਲ ਚ ਹੋਵੇ ਸਪੀਕਰ ਏਦਾਂ ਦਾ ਹੋਵੇ ਸੁਣਨੇ ਵਾਲੇ ਤੁਹਾਡੇ ਵਰਗੇ ਹੋਣ ਸਪੀਕਰ ਐਸਾ ਹੋਵੇ ਸੁਣਨੇ ਵਾਲੇ ਝੰਗ ਸ਼ਹਿਰ ਦੇ ਹੋਣ ਰਾਤੇ ਗ੍ਰਾਮੀ ਮੌਲਵੀ ਦਾ ਆਪਣੇ ਆਪ ਹੀ ਹਟਣ ਨੂੰ ਦਿਲ ਨਹੀਂ ਕਰਦਾ ਪਰ ਸਾਡੀਆਂ ਐਨਕਾਂ ਦੇ ਸ਼ੀਸ਼ੇ ਇਹਦੇ ਹੁੰਦੇ ਬੜੇ ਤੇਜ਼ ਨੇ ਅਸੀਂ ਵੇਖ ਲੈਂਦੇ ਹੁਣ ਆਵਾਸੀਆਂ ਆਉਂਦੀਆਂ ਪਈਆਂ ਅਸੀਂ ਵਕਤ ਤੋਂ ਪਹਿਲਾਂ ਹੀ ਭਾਵ ਖਤਮ ਕਰ ਦਿੰਦੇ ਹਾਂ ਤੇ ਚੁੰਝਲਾ ਕਰਦਾ ਜਾ ਜਬਰੀਲ ਅਮੀਨ ਆਇਆ ਹਜ਼ੂਰ ਪਾਕ ਨੂੰ ਜਗਾਇਆ ਤੁਸੀਂ ਕਹੋਗੇ ਹੰਗਾਮੀ ਹਾਲਾਤ ਨੂੰ ਇਸ ਤੋਂ ਵੱਡੇ ਹੰਗਾਮੀ ਹਾਲਾਤ ਕਿਹੜੇ ਹੋ ਸਕਦੇ ਹੰਗਾਮੀ ਹਾਲਾਤ ਨੇ ਨਬੀ ਅਲੈਹਿ ਸਲਾਮ ਤੇ ਹਮਲਾ ਆਵਰ ਹੋ ਕੇ ਬਹੁਤ ਬੜਾ ਕੱਠ ਜਿਹਾ ਕਰਕੇ ਤੇ ਨਬੀ ਅਲੈਹਿ ਸਲਾਮ ਸੁੱਤੇ ਪਏ ਨੇ ਹਜ਼ੂਰ ਨੂੰ ਪਰਵਾਹ ਕੋਈ ਨਹੀਂ ਸੀ ਸੁਲਤਾਨ ਬਾਹੂ ਨੇ ਇਹਦਾ ਜਵਾਬ ਦਿੱਤਾ ਰਹਿਮਤੁੱਲਾ ਅਲੈਹ ਨੇ ਅੱਲਾਹ ਦੇ ਵਲੀ ਜਵਾਬ ਦੇ ਦਿੰਦੇ ਹੁੰਦੇ ਨੇ ਫਰਮਾਇਆ ਕਿ ਦੋਸਤ ਜਿਨ੍ਹਾਂ ਦਾ ਹਾਜ਼ਰ ਹੋਵੇ ਦੋਸਤ ਜਿਨ੍ਹਾਂ ਦਾ ਹਾਜ਼ਰ ਹੋਵੇ ਹਾਂ ਨਜ਼ਰ ਜਿਨ੍ਹਾਂ ਦੀ ਕਿੰਨੀਆਂ ਹੋਵੇ ਉਹ ਕਦ ਮਾਰਨ ਪਾਰਾ ਤੇ ਦੋਸਤ ਜਿਨ੍ਹਾਂ ਦਾ ਹਾਜ਼ਰ ਹੋਵੇ ਤੇ ਦੁਸ਼ਮਣ ਲੈਣ ਨਾ ਵਾਰਾ ਜਹਾਨੀ ਖੁਸ਼ ਜਿਨ੍ਹਾਂ ਨੂੰ ਮਿਲਿਆ ਨਬੀ ਪਿਆਰਾ ਪੁੱਛੀ ਕਹੇ ਸੁਭਾਨ ਅੱਲਾਹ ਤਾਂ ਕਿ ਜਨਾਬ ਅਲੀ ਖਾਨੇਵਾਲ ਦੇ ਉਲਮਾ ਨੂੰ ਵੀ ਪਤਾ ਚੱਲ ਜਾਵੇ ਦੇਵਬੰਦੀਆਂ ਨੂੰ ਵੀ ਪਤਾ ਚੱਲ ਜਾਵੇ ਬਾਕੀਆਂ ਨੂੰ ਵੀ ਪਤਾ ਚੱਲ ਜਾਵੇ ਕਿ ਕਿੰਨਾ ਟਾਈਮ ਹੋ ਗਿਆ ਬੜਾ ਜ਼ੋਰ ਦਿੰਦਾ ਹੈ ਤੇ ਖੁਤਬੇ ਤੋਂ ਬਾਅਦ ਤੂੰ ਕਹਿੰਦਾ ਅੱਲਾਹ ਸੱਲਿਆ ਮੁਹੰਮਦ ਵਾਲੀ ਮੁਹੰਮਦ ਕਮਾ ਸੱਲੀ ਤਾਲਾ ਇਬਰਾਹਿਮ ਇਹ ਬੜਾ ਜ਼ਰੂਰ ਕਰਦਾ ਤੇਰੀਆਂ ਬੜੀਆਂ ਤਕਰੀਰਾਂ ਸੁਣੀਆਂ 40 ਸਾਲ ਹੋ ਗਿਆ ਤੈਨੂੰ ਬਾਤ ਕਰਦੇ ਨੂੰ ਇਹ ਕਿਉਂ ਪੜਦਾ ਹੈ ਮੈਂ ਕਹ ਯਾਰ ਲੋਕਾਂ ਨੂੰ ਇੰਡੀਆ ਨਾਲ ਪਿਆਰੇ ਉਹ ਦਰੂਦ ਸਲਾਮ ਉਰਦੂ ਦਾ ਪੜ੍ਹ ਲੈਂਦੇ ਨੇ ਸਾਨੂੰ ਮਦੀਨੇ ਨਾਲ ਪਿਆਰ ਅਸੀਂ ਅਰਬੀ ਦਾ ਪੜ੍ਹ ਸਾਨੂੰ ਮਦੀਨੇ ਨਾਲ ਪਿਆਰ ਹੈ ਅਸੀਂ ਮਦੀਨੇ ਵਾਲਾ ਦਰੂਦ ਪੜ੍ਹ ਲੈਂਦੇ ਹਾਂ ਮੱਕੇ ਵਾਲਾ ਦਰੂਦ ਪੜ੍ਹ ਲੈਂਦੇ ਹਾਂ ਜਿਹੜਾ ਨਬੀ ਅਲੈਹਿ ਸਲਾਮ ਨੇ ਸਾਨੂੰ ਦੱਸਿਆ ਮਦੀਨੇ ਵਾਲੀ ਸਰਕਾਰ ਨੇ ਸੱਲੱਲਾਹੁ ਅਲੈਹਿ ਵਸੱਲਮ ਤੇ ਜਿਹੜਾ ਮੱਕੇ ਵਾਲਿਆਂ ਨੇ ਦੱਸਿਆ ਬਾਕੀ ਜਿਹਨਾਂ ਨੂੰ ਉਰਦੂ ਨਾਲ ਮੁਹੱਬਤ ਹੈ ਉਹ ਪੜ੍ਹੀ ਜਾਣ ਜਿਹਨਾਂ ਨੂੰ ਮੁਹੰਮਦ ਦੀ ਅਰਬੀ ਨਾਲ ਪਿਆਰ ਹੈ ਉਹ ਪੜ੍ਹੀ ਜਾਣ ਕਹਿ ਦਿਓ ਸੱਲੱਲਾਹੁ ਅਲੈਹਿ ਵਸੱਲਮ ਮੌਲਾਨਾ ਵਕਤ ਥੋੜ੍ਹਾ ਜ਼ਰਾ ਸਾਡਾ ਦਿਲ ਕਰਦਾ ਅੱਗੇ ਵਾਕਿਆ ਲੈ ਕੇ ਚੱਲ ਮੈਂ ਬਿਲਕੁਲ ਠੀਕ ਤੂੰ ਖੜਾ ਰਹਿ ਤੇ ਮੈਂ ਬੈਠਾ ਰਹਿਣਾ ਤੇ ਅੱਗੇ ਜ਼ਰਾ
کرو نبی اکرم صلی اللہ علیہ وسلم دے قربان جائیے لگا بار بےمان گرفتاری واسطے کھڑے نے گرفتاری واسطے کھڑے نے پھر مینو کی حکم ہے کہ اللہ میاں کہندا ایتنی اصلہ تیار کر انہاں وال مارنا ہے ایتنی اصلہ رکھ نہیں لینا مذاکرات نہ ایتنی اصلہ استعمال نہیں کرنا ہے وہ ایتم کدا بنے گا کہ اپنی مقدس تے پیاریاں انگلیاں ریتے نال ٹچ کرنا تیرا کھانے تے ایتنی طاقت پیدا کر دینا خدا دل ایٹم تو ادھر نہیں بن گیا سی اج تو 1400 سال پہلے بن گیا نبی علیہ السلام نے کچھ کنکریاں چکیاں اور کچھ جناب علی خاک ریتا کٹھا کر کے اللہ کا نام لے کے کافراں تے بےمانا وال سٹ دیتا مشرک پہلے ہی انا ہوں جس ویلے اکھان دے اندر پی گئی جناب علی کنکریاں تے ریتا سارے انے بن گئے تلوار ایتھے لے لیا تے اکھان ملن لگ پئے کچھ نظر نہیں آتا کیونکہ انے نے بازار دکھایا سارا شہر کمایا شام پوچھیا انے کولوں کہندا کچھ نہیں نظری قرآن پڑھ کے سناؤ انہ کہ میں نہیں پتا لگا جناب علی حدیث پڑھ کے سناؤ انہ کہ پتا نہیں لگا ہجرت دا واقعہ پڑھ کے دلائل پیش کرو اپنے موضوع تے اپنے موقع تے کہندا پتا نہیں لگا شام نہیں پوچھیا پہلا اسٹیشن تے لے گئے اسٹیشن کنا سونا بنایا ہے کہ میں نے پتا لگا پھر لے گئے اس رستے وال جڑا لائن کے تھلے کی لنگتا جناب علی اتوں کی لگایا کہنا میں جا چلیا پر دکھتا کوئی نہیں کچھ نظری تقریر انہ واسطے نہیں کرتا پیا تیرے ورگے سجاخیاں واسطے کرتا پیا سبحان اللہ اللہ تین دل دیا اکھان بھی عطا فرماوے بول دل دریا سمندر دوں گے کون دلاندیاں جان مولوی جی اسی 33 دفعہ شیر سنیا میں کہ تو اک گیا ہوئے گا جڑے ولیاں دے عاشق نے وہ اک دے کوئی دنیا دے سفراں تاں بندہ اک وی تے جاندا اے پر ایک سفر مدینے دا ہر بار بڑا سونا پر جے پابندی نہ لگی ہوئی ہوئے استعمال کیتا پتا چل گیا اسے والے اس واسطے استعمال کر لینا چاہیے گجرات مسلمانوں کے حالات کا انتظار نہیں کرنا چاہیے لہذا انا کر دیتا سارے بےمانا نے نبی علیہ السلام کول بھی لنگ گئے کافر کہنے لگا نبی علیہ السلام سونا تے اتھوں دی لنگیا تینوں کدا پتا لگا کہندا اودیاں زلفاں دی خوشبو آ گئی سی اودیاں زلفاں دی خوشبو آ گئی سی تاں کر کے کافراں دی خوشبو آ جاندی ہے جڑی عام ہوئے نا نعمت اللہ نیاں دی وہ ہر ایک دے منہ پیندا ہے تے سارے دے بہ جاندا اور پھر نبی علیہ السلام چل پئے سنجان کڑے پاسے آ جبریل امین آخن لگا ابو بکر صدیق دے گھر حضرت گرامی خانے کعبے دے کول دی لنگے اللہ تینوں وی کعبے لے جاوے میرا مکہ شہر دیکھو آنے والا ہے سبحان اللہ لوگ کلے مدینے دی گلا کر دیو میں مکے دی گل وی کیتی میں کہ مکہ وی بڑا سونا شہر ہے میرا مکہ شہر دیکھو آنے والا ہے دیکھو آنے والا ہے میری بخشش کا اعلان ہونے والا ہے میرا مکہ شہر دیکھو آنے والا ہے ورلڈ سینٹر سے بہتر عمارت ہیں نیو یارک واشنگٹن خرافات ہیں 7% آئین طالبان والا ہے میرا مکہ شہر دیکھو آنے والا ہے تو گلے مدینے دیاں گلاں کردا اسی سچے عاشق ہاں اسی مدینے دی گل وی کردے ہاں اللہ دے سونے دے مکے دی گل وی کردے ہاں اسی مدینے تو بھی عاشق ہاں مکے تے حضرت رحمان دے آخر کسے لے ٹائم تنوں دیواں گے مکے مدینے دی پھر شان بیان کریں ایسا صدیق دے گھر تک تو واقعہ لے جانا میں کہ بہت اچھا نبی علیہ السلام چل پیا راہ دے اندر خانہ کعبہ آ گیا جدائی آوے وہ ہر ویلے کول نہیں ہوندا بندہ جدائی عارضی ہے
پھر بھی دل کو بے قراری ہے کہ تو اور تیری خدمت مجھ کو دنیا ڈھل سے پیاری ہے نکلا اور تلاوت سورہ یاسین کی کرتا ہوا نکلا اچھی طرح کہہ دی صلی اللہ میں کہوں گا کچھ تھک گئے اچھی طرح کہو صلی اللہ علیہ وسلم میرے پیارے پیغمبر صلی اللہ علیہ وسلم خانے کعبے دے کول جدا ہو گئے اکھاں دے اندر آنسو جاری نے رونا دل دی میری تیرے نال رکھڑے یار منا یاد کر لو آزم صاحب خود کہندے نے رات اندھیری میں راہ نہ جانا تے دور سجن دا ڈیرا نارے کہندے کہ دور نارے کہندے دور سجن دا کیڑی گل تے اعتبار بندہ کرے راہ نہ جانا دور سجن دا ڈیرا رستے دے وچ خار ہزاراں تے غماں نے پا لیا کیڑا سونا آپ آ کے پا جاوے پھیرا اسی تکلیف نہ کریے وہ میں کہ لبنا تو پہنا نہیں تو کہنا لبنا بہت پہنا ڈونڈتے ڈونڈتے پا تھک جائیں گے اگر لبنا بہت پہنا میں جس ویل پہلے دن گیا مکیوں نتیجے نے پوچھا یار ایک دفعہ میں دس دیو نبی علیہ الصلوۃ والسلام کا ڈیرا کتنے ہے روزہ کتنے ہے وہ کہتا اگلا موڑ مڑے گا جس دم اتنے مسجد دے لشکار کچھ ذرا کہہ دے سبحان اللہ اگلا موڑ مڑے گا جس دم وہ بھی زیادہ ہے کشان یہ بھی زیادہ ہے دو منٹوں کے بعد زبان حال کے نال آسمان تو آواز آتی ہے دو منٹوں کے بعد کے سرکار دے رو سرکار دے روزے پہ پانچ منٹ رہ گیا سرکار دے روزے پہ سلطان کھڑے رپورٹ اگی ہوں پی جبریل تو بد دیکھی در تھی مہمان کھڑے جس ویلے اندر چلے گئے
ਸ਼ਾਨ ਵੀ ਬਿਆਨ ਹੁੰਦੀ ਪਈ ਹੈ, ਮਹਿਬੂਬ ਦੀ ਸ਼ਾਨ ਵੀ ਬਿਆਨ ਹੁੰਦੀ ਪਈ ਹੈ, ਅਸੀਂ ਤੇ ਸ਼ਾਨ ਹੀ ਸ਼ਾਨ ਦੇ ਕਾਇਲ ਹਾਂ। ਸਾਰੇ ਇੰਤਜ਼ਾਮਾਤ ਮੁਕੰਮਲ ਹੋ ਗਏ, ਜਨਾਬ ਅਬੂ ਬਕਰ ਆਪਣੇ ਯਾਰ ਨੂੰ ਲੈ ਕੇ ਤੁਰਦਾ ਰਜ਼ੀ ਅੱਲਾਹੁ ਤਾਲਾ ਅਨਹੁ। ਇਹ ਦੋਵੇਂ ਰਾਤ ਕਾਲੀ ਤੇ ਅੰਧੇਰੀ ਹੈ, ਇਹ ਜਾਂਦੇ ਪਏ ਨੇ। ਮੈਂ ਪਹਾੜੀ ਵੇਖ ਕੇ ਆਇਆ, ਮੈਂ ਰਾਹ ਵੀ ਵੇਖ ਕੇ ਆਇਆ, ਮੈਨੂੰ ਘਰ ਵੀ ਨੇ ਦਿਖਾਇਆ ਕਿ ਇਸ ਰਸਤੇ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਤੇ ਯਾਰ ਇਕੱਠੇ ਹੀ ਚੜੇ ਸਨ ਰਾਰ ਵੱਲ। ਉਹ ਰਾਰਾਂ ਪਈਆਂ ਜਾਂਦੀਆਂ ਗਵਾਈਆਂ ਨੇ, ਜਿੱਥੇ ਤਿੰਨ ਰਾਤਾਂ ਰਲ ਕੇ ਨਿਭਾਈਆਂ ਨੇ ਨਬੀ ਨੂੰ ਸੀਨੇ ਲਾਉਣ ਵਾਲੇ ਆ। ਬਾਬਾ ਜੀ ਬੁਲੰਦ ਕਹਿੰਦੇ ਰਜ਼ੀ ਅੱਲਾਹੁ ਤਾਲਾ ਅਨਹੁ, ਰਸਤਾ ਵੀ ਦਿਖਾਇਆ। ਇੱਕ ਦੋ ਬੰਦੇ ਕਹਿੰਦੇ ਸੀ ਨਮਾਜ਼ ਪੜ੍ਹਨੀ ਹੈ ਨਫਲ, ਉਹ ਥੱਲਿਓਂ ਟੈਕਸੀ ਤੋਂ ਉਤਰਿਆ, ਕਹਿੰਦੇ ਕਿ ਨਫਲ ਇੱਥੇ ਨਹੀਂ ਪੜ੍ਹਨ ਦੇਣਾ। ਬੋਰਡ ਵੇਖੋ, ਬੋਰਡ ਵੇਖਿਆ ਕਿ ਨਾ ਸੱਲਾ ਹਿਨਾ ਰਸੂਲੁੱਲਾ ਹੈ ਸੱਲੱਲਾਹੁ ਅਲੈਹਿ ਵਸੱਲਮ ਵਾਲਾ ਅਮਰਾ ਬਿਹਾ, ਨਾ ਨਬੀ ਅਲੈਹਿ ਸਲਾਮ ਨੇ ਇੱਥੇ ਨਮਾਜ਼ ਪੜ੍ਹੀ ਜਿੱਥੇ ਲੋਕ ਪੜ੍ਹਦੇ ਨੇ ਇਸ ਵੇਲੇ, ਅਤੇ ਨਾ ਹੀ ਹੁਕਮ ਦਿੱਤਾ, ਲਿਹਾਜ਼ਾ ਮੈਂ ਟੈਕਸੀ ਤੁਹਾਡੇ ਉੱਤੇ ਚੜ੍ਹਾ ਦਿਆਂਗਾ। ਬਿਦਤ ਵਾਲਾ ਕੰਮ ਕਰ ਨਹੀਂ ਦੇਣਾ, ਉਹ ਬਿਦਤ ਕਰਨ ਹਟ ਗਏ, ਉਹ ਸ਼ਿਰਕ ਕਰਨ ਹਟ ਗਏ ਲੋਕ। ਦੋ ਤਿੰਨ ਕਾਨੂੰਨ ਇਸਲਾਮ ਦੇ ਨਾਫਿਜ਼ ਕਰਕੇ ਬੈਠ ਗਏ, ਅੱਲਾਹ ਨੇ ਉਹਨਾਂ ਦੇ ਪੱਥਰਾਂ ਵਿੱਚ ਸੋਨਾ ਪੈਦਾ ਕਰ ਦਿੱਤਾ। ਬਣਾਇਆ ਉੱਚੀ ਤਰ੍ਹਾਂ ਕਹਿ ਦਿਓ ਸੁਭਾਨ ਅੱਲਾਹ। ਖੁਦਾ ਨੇ ਚਾਂਦੀ ਪੈਦਾ ਕਰ ਦਿੱਤੀ, ਸੋਨਾ ਪੈਦਾ ਕਰ ਦਿੱਤਾ। ਮੌਲਵੀ ਜੀ ਅੱਗੇ ਫਿਰ ਜ਼ਰਾ ਚੱਲ, ਇਸ ਵੇਲੇ ਚੱਲ ਗਏ, ਘਰ ਦੇ ਅੰਦਰ ਹਦਾਇਤ ਦੇ ਆਏ ਵੀ ਪਿੱਛੇ ਆਉਣਾ ਛਾਪਾ ਮਾਰਾਂ ਨੇ, ਛਾਪਾ ਮਾਰਨ ਵਾਲਿਆਂ ਨੇ ਆਉਣਾ। ਮਰ ਕੇ ਜਾਇਓ, ਸ਼ਹੀਦ ਤੇ ਹੋ ਜਾਇਓ, ਸਾਡਾ ਪਤਾ ਨਹੀਂ ਜੇ ਦੱਸਣਾ। ਇਹ ਛਾਪੇ ਪਹਿਲਾਂ ਦੇ ਚੱਲੇ ਆਉਂਦੇ ਪਏ, ਜ਼ੁਲਮ ਸਿਤਮ ਪਹਿਲਾਂ ਤੋਂ ਚੱਲੇ ਆਉਂਦਾ ਜਨਾਬ ਅਲੀ। ਫਿਰ ਜਿਸ ਵੇਲੇ ਚੱਲ ਪਏ, ਨਬੀ ਅਲੈਹਿ ਸਲਾਤੁ ਵਸਲਾਮ ਦੇ ਪੈਰ ਜ਼ਖਮੀ ਹੋਣ ਲੱਗ ਪਏ। ਨਾ ਸਿੱਖੋ ਜਾ ਸਕਾ ਪਏ ਮੁਹੰਮਦ ਕੀ ਜਰਾਹਤ ਕੋ, ਬਸ ਅਬ ਇਸਰਾਰ ਕੰਧੋਂ ਪਰ ਉਠਾਇਆ ਸ਼ਾਨ ਰਹਿਮਤ ਕੋ। ਮਹਬੂਬਾ ਮੇਰੇ ਮੁੰਡਿਆਂ ਦੇ ਉੱਤੇ ਸਵਾਰ ਹੋ ਜਾ। ਪਹਾੜੀ ਤੁਸੀਂ ਜਿੰਨਾ ਲੋਕ ਜਿਹੜੇ ਲੋਕ ਦੇਖ ਕੇ ਆਏ ਨੇ, ਬਿਲਕੁਲ ਇੱਦਾਂ ਜਿੱਦਾਂ ਨਾ ਕੁਛ ਵੀ ਚੜ੍ਹਨਾ ਪੈ ਜਾ, ਇੰਨਾ ਔਖਾ ਸਫ਼ਰ ਹੈ, ਪਰ ਲੇਕਿਨ ਮੇਰੇ ਮੁੰਡਿਆਂ ਦੇ ਸਵਾਰ ਹੋ ਜਾਓ। ਔਰ ਇੱਕ ਗੱਲ ਕਹਿ ਕੇ ਉੱਠਾਂ ਵਾਂਗੂੰ ਛੁੱਕ ਕੇ ਸਵਾਰੀ ਬਣ ਚਾਹੁੰਦਾ, ਪੜੀ ਦਾ ਦਰੂਦ ਨਾਲੋ ਮੁੰਡਿਆਂ ਤੇ ਚਾਹੁੰਦਾ। ਕੱਲ ਮੈਂ ਕੰਤਰ ਦਾ ਕਲਾਮ ਦੇਖਦਾ ਪਿਆ, ਸਮੇਂ ਨੇ ਸ਼ੇਰ ਬੜੇ ਪਸੰਦ ਹੈ। ਉੱਠਾਂ ਵਾਂਗੂੰ ਛੁੱਕ ਕੇ ਸਵਾਰੀ ਬਣ ਚਾਹੁੰਦਾ, ਪੜੀ ਦਾ ਦਰੂਦ ਨਾਲੋ ਮੁੰਡਿਆਂ ਤੇ ਚਾਹੁੰਦਾ। ਪੱਥਰਾਂ ਤੇ ਪੈਰਾਂ ਵਿੱਚ ਰੱਤ ਕਹੀ ਵਗਦੀ, ਖੁਸ਼ ਹੋ ਕੇ ਆਖੇ ਇਹ ਸਵਾਰ ਵੱਖਰਾ। ਸਾਰੇ ਅਸਹਾਬ ਵਿੱਚੋਂ ਵੱਧ ਕੇ ਸਿੱਦੀਕ ਦਾ ਜਿੱਥੇ ਕਿੱਥੇ ਦਿੱਤਾ ਅਸਾਂ ਪਿਆਰ ਵੱਖਰਾ। ਸਾਰੇ ਗਮ ਖਾਰ ਹਨ ਮਦਨੀ ਦੇ ਯਾਰ, ਇਹ ਗਮ ਖਾਰ ਵੱਖਰਾ। ਨਾਰੇ ਲੰਬੇ ਨਾ ਮਾਰੋ, ਜਦ ਤਹੱਜਦ ਤੱਕ ਆਪਾਂ ਇੱਦਾਂ ਬੈਠੇ ਰਹਾਂਗੇ। ਠੀਕ ਹੈ, ਜੋਸ਼ ਹੈ, ਇਸ ਵਾਸਤੇ ਕਰਕੇ ਇੱਕ ਦੋ ਨਾਰੇ ਮਾਰ ਕੇ ਖਤਮ। ਅੱਗੇ ਕਈਆਂ ਨਾਰਿਆਂ ਨੇ ਆਪਣਾ ਕੰਮ ਖਰਾਬ ਕੀਤਾ। ਹਜ਼ਰਤ ਗ੍ਰਾਮੀ ਤਵੱਜੋ ਜ਼ਰਾ ਕਰੋ, ਮੇਰੇ ਮਦਨੀ ਸਰਕਾਰ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਵੀ ਬੁਲੰਦ, ਮਦਨੀ ਸਰਕਾਰ ਦੀ ਆਨ ਵੀ ਬੁਲੰਦ, ਔਰ ਮੋਢਿਆਂ ਦੇ ਉੱਤੇ ਜਾ ਕੇ ਆਸ਼ਿਕ ਤੁਰ ਪੈਂਦਾ ਏ। ਇਹ ਗੱਲ ਉਹੀ ਬੰਦਾ ਬਿਆਨ ਕਰ ਸਕਦਾ ਏ, ਉਹਨੂੰ ਕੀ ਪਤਾ ਜਿਹਨੇ ਸਿਰਫ ਵੱਡੀ ਗਿਆਰਵੀਂ ਦਾ ਛਾਦਾ ਹੀ ਮੋਢਿਆਂ ਤੇ ਚੁੱਕਿਆ ਹੁੰਦਾ, ਹੋਰ ਵਿਚਾਰੇ ਨੂੰ ਕੀ ਪਤਾ ਹੋ ਸਕਦਾ। ਲਿਹਾਜ਼ਾ ਏ ਜਾ ਰਹੇ ਨੇ ਹਿਬ ਤੇ ਮਹਿਬੂਬ ਜਾ ਰਹੇ ਨੇ, ਤੇ ਚੱਲਦੇ ਚੱਲਦੇ ਉਸ ਮੁਕਾਮ ਤੇ ਪਹੁੰਚੇ ਜਿਸ ਮੁਕਾਮ ਤੇ ਰਾਰ ਵੀ ਆ ਜਾਂਦੀ ਏ, ਜਿਸ ਮੁਕਾਮ ਤੇ ਅਜ਼ਲ ਤੋਂ ਸਿੱਕਦੀਆਂ, ਜ਼ਰੂਰੀ ਨਹੀਂ ਕਦੇ ਕਦੇ ਅੱਛੀ ਗੱਲ ਕਹਿ ਦਿੰਦਾ ਸੀ, ਅਜ਼ਲ ਤੋਂ ਸਿੱਕਦੀਆਂ ਸਨ ਜਿਹੜੀਆਂ ਕੁਰਬਤ ਦੀ ਲੈਜ਼ਤ ਨੇ ਕਦਮ ਰੱਖਿਆ ਨਬੀ ਸੋਹਣੇ, ਕਦਮ ਰੱਖਿਆ ਨਬੀ ਸੋਹਣੇ, ਤਰਾਰਾ ਮੁਸਕਰਾ ਪਈਆਂ ਚੱਲ ਗਿਆ। ਚਾਹੇ ਗੈਰ ਹੀ ਬੰਦਾ ਹੋਵੇ, ਜਿਹਦੀ ਗੱਲ ਸਹੀ ਹੈ ਅਸੀਂ ਮੰਨਦੇ ਹਾਂ। ਹਜ਼ਰਤ ਸ਼ਰਫਪੁਰੀ ਰਹਿਮਤੁੱਲਾ ਅਲੈਹ ਨੇ, ਸ਼ੇਰ ਮੁਹੰਮਦ ਸਾਹਿਬ ਸ਼ਰਫਪੁਰੀ ਰਹਿਮਤੁੱਲਾ ਅਲੈਹ ਨੇ ਫਰਮਾਇਆ ਕਿ ਜੋ ਬੰਦ ਕੇ ਅੰਦਰ ਚਾਰ ਨੂਰੀ ਵਜੂਦ ਹੈ, ਉਨਮੇ ਏਕ ਅਨਵਰ ਸ਼ਾਹ ਕਸ਼ਮੀਰੀ ਵੀ ਹੈ।
ਜਿਹੜੇ ਦੇਖ ਬੰਦੇ ਨੇ ਨੇਕਾਂ ਨੂੰ ਮੰਨਦੇ ਨੇ, ਇਲਮ ਵਾਲੇ ਬੰਦੇ ਇਲਮ ਵਾਲਿਆਂ ਨੂੰ ਪਹਿਚਾਣ ਲੈਂਦੇ ਨੇ, ਤੇ ਜਿਹਦੇ ਕੋਲ ਇਲਮ ਕੋਈ ਨੀ ਉਹ ਕਾਫਰ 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 ਦੇ ਫਤਵੇ ਲਾਈ ਜਾਂਦਾ। ਇਹ ਗੱਲ ਤੇ ਹੁਣ ਪੁਰਾਣੀ ਹੋ ਗਈ ਕਿ ਨਵੀਂ ਕੱਢੋ? ਰਾਤੇ ਗ੍ਰਾਮ ਇਹ ਗੱਲ ਤੇ ਬੜੀ ਪੁਰਾਣੀ ਹੋ ਗਈ। ਮੈਂ ਕੁਫਰ ਦੇ ਫਤਵੇ ਲਾਇਆ ਕਰ, ਤੇਰੇ ਕੋਲ ਤੇ ਇਲਮ ਹੀ ਕੋਈ ਨਹੀਂ, ਔਰ ਤੇਰੇ ਕੋਲ ਤੇ ਖੀਰ ਪਾਈ ਸੀ ਉਸ ਪੀਰ ਲਾਈ ਆਪਣੇ ਵੀ ਝੰਡਾ ਦੁਨੀਆ ਤੇ ਇਸਲਾਮ ਰੋਸ਼ਨ ਜਗੀ ਅੰਦਰ। ਇਹ ਹਜ਼ਰਤ ਅਲੀ ਲਾਹੌਰੀਏ ਇਹ ਜਿਹੜੀ ਬਾਗ ਖੁਦਾ ਖੁਦ ਮੋੜੀਏ, ਗੁਰਦੁਆਰੇ ਛੋੜ ਮਸੀਤਾਂ ਵਿੱਚ ਕੁਰਾਨ ਪੜ੍ਹਾਇਆ ਦੇਵਬੰਦ ਨੇ ਇਸਲਾਮ ਰੋਸ਼ਨ ਜਗੀ ਅੰਦਰ। ਮੈਨੂੰ ਸੂਰਜ ਨੀ ਚੰਗਾ ਲੱਗਦਾ, ਲਾਈਟਾਂ ਮੇਰੀਆਂ ਅੱਖਾਂ ਚ ਚੁੰਨੀਆਂ ਕਰ ਦਿੰਦੀਆਂ ਨੇ। ਇਹ ਸੂਰਜ ਨੂੰ ਕਹੋ ਨਾ ਆਇਆ ਕਰੇ ਬਾਹਰ। ਹਾਂ ਸ਼ੇਖ ਸਾਡੀ ਫਰਮਾਨ ਦਾ ਚਮਗਾਦੜੇ ਤੁਝੇ ਖੁਦ ਜੋੜੀ ਰਿਹਾ ਕਰ। ਇਹ ਦੋਨਾਂ ਤੋਂ ਬਗੈਰ ਤੇ ਨਿਜ਼ਾਮ ਨਹੀਂ ਚੱਲਦਾ, ਚੰਦ ਤੋਂ ਬਗੈਰ ਨਿਜ਼ਾਮ ਨਹੀਂ ਚੱਲਦਾ, ਆਫਤਾ ਦੇ ਤਾਬਾ ਮਿਜਰੇ ਤਾਬਾ ਤੋਂ ਬਗੈਰ ਇਹ ਨਿਜ਼ਾਮ ਨਹੀਂ ਚੱਲਦਾ। ਤੂੰ ਆਪ ਹੀ ਆਪਣੇ ਕਿਸੇ ਸਰਾਖ ਦਿੰਦਾ ਜਿੱਥੇ ਰਹਿੰਦੀ ਹੈ ਉੱਥੇ ਚਲੇ ਜਾ। ਕਈ ਕਹਿੰਦਾ ਹਮੇ ਕਾਸਮਨ ਅਨੋਰ ਵੀ ਅੱਛੇ ਨਹੀਂ ਲੱਗਦੇ, ਕੋਈ ਕਹਿਤਾ ਹੈ ਕਿ ਹਮੇ ਮੌਲਾਨਾ ਅਨਵਰ ਸ਼ਾਹ ਕਸ਼ਮੀਰੀ ਅੱਛੇ ਨਹੀਂ ਲੱਗਦੇ। ਅਸੀਂ ਕਹਿੰਦੇ ਹਾਂ ਦੋ ਟੰਗਾਂ ਵਾਲੀਏ ਚਮਗਾਦੜੇ ਤੁਸੀਂ ਹੁਜਰੇ ਚ ਬਹਿ ਜਾਣ। ਸੁਭਾਨ ਅੱਲਾਹ, ਸਾਡਾ ਤੇ ਨਾ ਬਗੈਰ ਗੁਜ਼ਾਰੇ ਕੋਈ ਨਹੀਂ। ਕੋਈ ਕਹਿੰਦਾ ਰਹਿ ਵਿੰਡ ਨਹੀਂ ਮੈਨੂੰ ਚੰਗਾ ਲੱਗਦਾ, ਰਹਿ ਵਿੰਡ ਮੈਂ ਸ਼ਹਿਰ ਦੀ ਗੱਲ ਨਹੀਂ ਕਰਦਾ, ਯਾਨੀ ਮਰਕਜ਼ ਨਹੀਂ ਚੰਗਾ ਲੱਗਦਾ, ਨਹੀਂ ਚੰਗਾ ਲੱਗਦਾ। ਜਾ ਜਹੰਮ ਦੇ ਅੰਦਰ, ਉਹ ਕਿਸੇ ਟੋਏ ਦੇ ਅੰਦਰ ਛਾਲ ਮਾਰ, ਕਿਸੇ ਮਾਲ ਗੱਡੀ ਦੇ ਇੰਜਣ ਥੱਲੇ ਆ ਜਾ। ਨਹੀਂ ਜਨਾਬ ਅਲੀ, ਚੰਗਾ ਲੱਗਦਾ ਨਾ ਚੰਗਾ ਲੱਗੇ, ਸਾਨੂੰ ਤੇ ਰਹਿ ਵਿੰਡ ਵੀ ਚੰਗਾ ਲੱਗਦਾ, ਉੱਥੇ ਰਹਿਣ ਵਾਲੇ ਬਲੀ ਵੀ ਚੰਗੇ ਲੱਗਦੇ ਨੇ, ਤੇ ਤਹੱਜਦ ਦੇ ਅੰਦਰ ਜਿਹੜੇ ਹੰਝੂ ਬਹਾਉਂਦੇ ਨੇ ਉਹ ਆਂਸੂ ਵੀ ਚੰਗੇ ਲੱਗਦੇ। ਨਕਲੀ ਮੁਕਾਈਏ ਗੱਲ ਜਨਾਬ ਅਲੀ, ਮੇਰੇ ਮਦਨੀ ਸਰਕਾਰ ਸੱਲੱਲਾਹੁ ਅਲੈਹਿ ਵਸੱਲਮ ਜਿਸ ਵੇਲੇ ਵਾਰੇ ਵਾਰ ਦੇ ਦਰਵਾਜ਼ੇ ਤੇ ਪਹੁੰਚ ਗਏ, ਐਜ਼ਰਾ ਸ਼ੇਰ ਗੌਰ ਨਾ ਸੁਣ, ਮਸਲਾ ਇੱਕ ਹੱਦ ਨਾਜ਼ਰ ਦਾ ਆਪਣੇ ਆਪ ਹੀ ਲੱਭੀ ਜਾਂਦਾ। ਆਖੇ ਅਜ਼ਲ ਤੋਂ ਸਿੱਕਦੀਆਂ ਸਨ, ਪੰਜਾਬੀ ਸਮਝਦੇ ਪਲੜੇ ਲਖਨਊ ਦੇ, ਅਜ਼ਲ ਤੋਂ ਸਿੱਕਦੀਆਂ ਸਨ ਭੇੜੀਆਂ ਗੁਰਬਤ ਦੀ ਲਜ਼ਤ ਨੂੰ, ਲੱਖਾਂ ਸਾਲ ਹੋ ਗਏ ਇਹ ਗਾਰਾਂ ਵੀਰਾਨ ਪਈਆਂ ਸੀ, ਇੱਥੇ ਆਇਆ ਜੋ ਕੋਈ ਨਾ, ਅੱਲਾ ਤੇ ਹੈ ਸੀ ਲੇਕਿਨ ਸੁਣੇ ਨਬੀ ਦੇ ਕਦਮ ਨਹੀਂ ਆਏ। ਪਰ ਕਦਮ ਰੱਖੇ ਆ ਨਬੀ ਸੋਹਣੇ, ਜਦੋਂ ਅੱਜ ਹਾਜ਼ਰ ਹੋਇਆ, ਕਦਮ ਰੱਖੇ ਆ ਨਬੀ ਸੋਹਣੇ ਤੇ ਗਾਰਾਂ ਮੁਸਕਰਾ ਪਈਆਂ, ਇਕਾਣਾ ਜਿਹਦੇ ਅਬੂ ਬਕਰ ਆਖਣ ਲੱਗੇ ਮਹੂਬਾ ਆਨਾ ਅੱਦ ਖੋਲੋ, ਮੈਂ ਪਹਿਲੇ ਦਾਖਲ ਹੁੰਦਾ, ਮਿਸ਼ਕਾਤ ਦੇ ਆਖਰੀ ਸਫ਼ੇ ਉਠਾ ਕੇ ਵੇਖੋ, ਮੈਂ ਪਹਿਲੇ ਦਾਖਲ ਹੁੰਦਾ। ਨਬੀ ਅਲੈਹਿ ਸਲਾਮ ਨੇ ਫਿਰਮਾਇਆ ਨਹੀਂ ਨਹੀਂ ਆਨਾ ਅੱਦ ਖੋਲੋ, ਪਹਿਲੇ ਮੈਂ ਦਾਖਲ ਹੁੰਦਾ। ਅਬੂ ਬਕਰ ਕਹਿਣ ਲੱਗੇ ਮੇਰੇ ਇਸ਼ਕ ਦੀ ਤੌਹੀਨ ਹੈ ਕਿ ਇੱਥੇ ਤੱਕ ਤੇ ਮੈਂ ਚੁੱਕੇ ਲੈ ਕੇ ਆਇਆ, ਤੇ ਕੀ ਕਹੇਗਾ ਤਾਰੀਖ ਲਿਖਣੇ ਵਾਲੇ ਦਾ ਇਕਰਾਮੁਲ ਕਾਦਰੀ ਜੈਸੇ ਨਬੀ ਦੇ ਆਸ਼ਿਕ, ਉਹ ਕੀ ਕਹਿਣਗੇ ਕਿ ਇੱਥੇ ਆ ਕੇ ਅਬੂ ਬਕਰ ਕਿਉਂ ਬਾਹਰ ਖੜਾ ਰਿਹਾ, ਮੈਨੂੰ ਇਸ਼ਕ ਦੀ ਤਕਮੀਲ ਕਰ ਲੈਣ ਦਿਓ, ਮੈਂ ਅੰਦਰ ਜਾਣਾ। ਅੱਗੇ ਜੁਮਲਾ ਲੱਗ ਮੈਨੂੰ ਤਕਲੀਫ ਪਹੁੰਚਾਏਗੀ, ਸੋਹਣਿਆ ਤੂੰ ਤੇ ਬਚ ਜਾਏ।
ਮੈਨੂੰ ਤਕਲੀਫ ਪਹੁੰਚਾਏਗੀ, ਤੂੰ ਤੇ ਪਾਕਿਸਤਾਨ ਦਾ ਕੋਈ ਆਸ਼ਕ ਅਬਲ ਦੇ ਨਾਲ ਨਹੀਂ ਹੋਣਾ ਹੀ ਸੀ, ਤੇ ਜੇ ਨਾਲ ਹੁੰਦਾ ਨਹੀਂ ਕਹਿੰਦਾ ਸੀ ਮੈਨੂੰ ਜਰਾ ਜੀ ਇਹ ਮਾਸ਼ਾਅੱਲਾ ਕਿਹੜੀ ਗੜਬੜੇਸ਼ ਮੈਂ ਤੇ ਮੈਂ ਅੰਦਰ ਜਾ ਨਹੀਂ ਸਕਦਾ। ਕੁਰਬਾਨ ਜਾਈਏ ਜਿਨ੍ਹਾਂ ਦੇ ਸਦੀਕ ਅਕਬਰ ਰਜ਼ੀ ਅੱਲਾਹ ਤਾਲਾ ਨੇ ਫਰਮਾਇਆ ਕਿ ਕਿਤੇ ਇਸ਼ਕ ਦਾ ਕਲਮ ਬੋਲ ਨਾ ਜਾਵੇ, ਕਿਤੇ ਕੰਬ ਨਾ ਜਾਵੇ, ਲਿਹਾਜ਼ਾ ਨਾ ਅਦਖਲੋ ਇਮਕਾਨ ਅਸੀਂ ਇਹ ਸ਼ੈ ਉਹਨ ਅਸਾਦਾ ਵੀ ਦੂਨਾ ਕਾ, ਜੇ ਵਿੱਚ ਕੋਈ ਸ਼ੈ ਡੰਗਣ ਵਾਲੀ ਹੋਈ ਤੇ ਤੁਸਾਂ ਬਚ ਜਾਓਗੇ, ਮੇਰੇ ਡੰਗ ਲੱਗਦੇ ਤੇ ਬੇਸ਼ੱਕ ਲੱਗਣ, ਡੰਗ ਮਾਰਨੇ ਵਾਲੇ ਤੇ ਅੱਜ ਵੀ ਮਾਰਦੇ ਨੇ, ਇਹ ਜ਼ੁਬਾਨ ਦਾ ਡੰਗ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਕਹਿੰਦਾ ਬਾਤ ਇੱਥੇ ਖਾ ਗਏ ਕੁਝ ਕਹਿੰਦਾ ਹਜ਼ਰਤ ਕਰਮ ਜਨਾਬ ਸਦੀਕ ਅਕਬਰ ਨੇ ਸਫਾਈ ਕੀਤੀ ਗੌਰ ਦੀ, ਥੱਲੇ ਨੇ ਆਵਾਜ਼ ਦਿੱਤੀ, ਕੁਰਤਾ ਵੀ ਆਪਣਾ ਕੁਰਬਾਨ ਕਰ ਦਿੱਤਾ। ਸੱਚਾ ਆਸ਼ਿਕ ਹੋਏ ਜਿਹੜਾ ਆਪਣੀ ਕਮੀਜ਼ ਦੀਨ ਤੇ ਕੁਰਬਾਨ ਕਰੇ, ਝੂਠਾ ਆਸ਼ਿਕ ਹੋਏ ਜਿਹੜਾ ਤੀਜੇ ਦਿਨ ਯਕੀਨ ਤੋਂ ਇੱਕ ਜੋੜਾ ਮੰਗੇ, ਤੀਜੇ ਦਿਨ ਯਕੀਨ ਕੀ ਮੰਗੇ ਜੋੜਾ ਮੰਗੇ ਤੇ ਜਨਾਬ ਸਾਤੋ ਵੱਡਾ ਯਤੀਮ ਕਿਹੜਾ, ਹਾਲਾਂਕਿ ਦੇਵਾਂ ਦੇਣਾ ਚਾਹੀਦਾ ਯਤੀਮ ਨੂੰ, ਕੋਈ ਅਮੀਰ ਆਦਮੀ ਹੈ ਜਿੰਨਾ ਮਰਜ਼ੀ ਖਾਓ ਦੇ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ, ਜਿੰਨੀ ਮਰਜ਼ੀ ਪੈਸੇ ਲੈ, ਜਿੰਨੀ ਮਰਜ਼ੀ ਮਠਿਆਈ, ਗਰੀਬ ਨੂੰ ਮਾਫ਼ੀ ਦੇ ਦਿਆ ਕਰ, ਇਹ ਤਾਂ ਤੁਸੀਂ ਸਿਫਾਰਿਸ਼ ਕਰਦੇ ਮੇਰੀ। ਅਲਾਪਗ੍ਰਾਮੀ ਤਵੱਜੋ ਜ਼ਰਾ ਕਰੋ, ਨਬੀ ਅਲੈਹਿ ਸਲਾਤੁ ਵਸਲਾਮ ਆਪਣਾ ਜਨਾਬ ਅਲੀ ਕੁਰਤਾ ਕੁਰਬਾਨ ਕਰ ਦਿੱਤਾ, ਸਵਾਖਾ ਬੰਦਰ ਦੇ ਦਿੱਤਾ, ਤੇ ਫਿਰ ਆਵਾਜ਼ ਦਿੱਤੀ ਮੁਹਿਬ ਨੇ ਕਮਲੀ ਵਾਲਿਆ ਅੰਦਰ ਆ ਜਾ, ਮੈਂ ਆਰਜ਼ੀ ਤੌਰ ਤੇ ਪੁਰਾਣੀ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ਾਤ ਗ੍ਰਾਮੀ ਹਜ਼ੂਰ ਅੰਦਰ ਚਲੇ ਗਏ। ਆਪਨੇ ਫਰਮਾਇਆ ਅਬੂ ਬਕਰ ਮੈਨੂੰ ਨੀਂਦਰ ਆਉਂਦੀ ਹੈ, ਅੱਲਾਹ ਮੈਨੂੰ ਨੀਂਦਰ ਆਉਂਦੀ ਹੈ, ਮੈਂ ਸੌਣਾ ਹੈ, ਅੱਲਾਹ ਨੇ ਆਪ ਹੀ ਨੀਂਦ ਪਾਰੀ ਕਰ ਦਿੱਤੀ, ਇਸ ਦਾ ਇੱਕ ਹੋਰ ਇਜ਼ਹਾਰ ਕਰਨਾ ਸੀ, ਮੈਨੂੰ ਨੀਂਦਰ ਆਉਂਦੀ ਹੈ, ਮੈਂ ਸੌਣਾ ਹੈ। ਮਹਬੂਬਾ ਬਿਸਤਰਾ ਤੇ ਲੈ ਕੇ ਨਹੀਂ ਅਸੀਂ ਆਏ, ਬਿਸਤਰਾ ਲੈ ਕੇ ਨਹੀਂ ਆਏ, ਤੇ ਮੈਂ ਸਵੇਰ ਨੂੰ ਪਲਾਨ ਹੋ ਜਾਏਗਾ, ਹੁਣ ਮੈਂ ਤੇਰੀਆਂ ਪੱਟਾਂ ਨੂੰ ਸਰਾਣਾ ਬਣਾ ਲੈਂਦਾ, ਮੈਂ ਤੇਰੀ ਰਾਣ ਨੂੰ ਸਰਾਣਾ ਬਣਾ ਲੈਂਦਾ, ਕਿੰਨੀਆਂ ਕਿਸਮਤ ਡੰਗ ਮਾਰ ਦਿੱਤਾ ਕਾਲੇ ਲਿਬਾਸ ਵਾਲੇ ਨੂੰ, ਜਿਸ ਵੇਲੇ ਡੰਗ ਮਾਰਿਆ ਅਬੂ ਬਕਰ ਸਦੀਕ ਜੀ ਅੱਲਾਹ ਤਾਲਾ ਦੇ ਜਿਸਮ ਤੇ ਇਹ ਜ਼ਹਿਰ ਜਾਂਦੀ ਜਾਂਦੀ ਅੱਖਾਂ ਤੱਕ ਪਹੁੰਚ ਗਈ, ਹੰਝੂ ਡਿੱਗਣ ਵਾਸਤੇ ਬੇਕਰਾਰ ਨੇ, ਆਂਸੂ ਡਿੱਗਣ ਵਾਸਤੇ ਬੇਕਰਾਰ ਨੇ, ਰੱਬ ਕਹਿੰਦਾ ਹੰਝੂ ਆਂਸੂ ਠਹਿਰ ਜਾ ਠਹਿਰ ਜਾ, ਹਜੇ ਨਾ ਡਿੱਗਿਓ ਹਜੇ ਨਾ ਡਿੱਗਿਓ, ਇਸ ਵਾਸਤੇ ਕਿ ਜਿੰਨੀ ਕੀਮਤੀ ਸ਼ੈ ਹੁੰਦੀ ਹੈ ਉਹਦਾ ਬਰਤਨ ਵੀ ਕੀਮਤੀ ਹੋਣਾ ਚਾਹੀਦਾ। ਮੈਨੂੰ ਬਰਤਨ ਦਾ ਇੰਤਜ਼ਾਮ ਕਰ ਲੈਂਦੇ ਖੁਦਾ ਦੀ ਰਹਿਣ ਤਾਂ ਆਖਣ ਲੱਗੀ ਆ, ਜਿੰਨਾ ਕੀਮਤੀ ਇਸ਼ਕ ਦਾ ਆਸੂ ਏ, ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਦੇ ਪਿਆਰ ਦਾ ਆਸੂ ਏ, ਇੱਕ ਤੇ ਪੱਥਰਾਂ ਤੇ ਨਾ ਡਿੱਗ ਪਵੇ, ਇੱਕ ਤੇ ਰੇਤੇ ਤੇ ਨਾ ਡਿੱਗ ਪਵੇ, ਇਹਦੇ ਵਾਸਤੇ ਬਰਤਨ ਵੀ ਜਿਹੜਾ ਬੇਮਿਸਾਲ ਹੋਣਾ ਚਾਹੀਦਾ। ਤੁਹਾਡਾ ਰੋਗ ਮਰਿਆ ਦਾ ਤੁਸੀਂ ਵੇਖ ਲਿਆ ਦੇਖਿਆ ਹੋਣਾ, ਇੱਕ ਬੰਦਾ ਆਪਣੀ ਬੱਚੀ ਵਾਸਤੇ, ਜਨਾਬ ਅਲੀ ਮੈਂ ਦੁਆ ਮੰਗਦਾ ਸਭ ਦੀਆਂ ਬੱਚੀਆਂ ਨੂੰ ਅੱਲਾਹ ਤਬਾਰਕ ਵਤਾਲਾ ਇੱਜ਼ਤ ਦੇ ਨਾਲ ਆਪਣੇ ਘਰਾਂ ਜਾਣ ਦੀ ਤੌਫੀਕ ਅਤਾ ਫਰਮਾਵੇ, ਉਸੀ ਆਸਾਨ। ਇੱਕ ਬੰਦਾ ਆਪਣੀ ਬੱਚੀ ਵਾਸਤੇ ਜ਼ੇਵਰ ਲੈ ਕੇ ਆਉਂਦਾ ਹੈ, ਉਹਦੀ ਬੀਵੀ ਪਹਿਲੇ ਤੇ ਸੁਨਿਆਰਾ ਜਿਹੜਾ ਹੈ ਕਰੀਮ ਕਲਰ ਦੇ ਇੱਕ ਸੂਟਕੇਸ ਜਾਂ ਗੱਤੇ ਵੀ ਬੜਾ ਸੋਹਣਾ ਜਿਹਾ ਹੁੰਦਾ ਨਾਸਿਕ ਜਿਹਾ, ਉਹਦੇ ਵਿੱਚ ਉਹ ਪਾ ਕੇ ਦਿੰਦਾ ਹੈ ਜ਼ੇਵਰ, ਤੇ ਫਿਰ ਉਹ ਬੀਵੀ ਵੀ ਖੋਲਦੀ ਹੈ ਪੇਟੀ, ਉਹਦੇ ਅੰਦਰ ਇੱਕ ਗਰੀਬ ਕੇਸ ਪਿਆ ਹੁੰਦਾ, ਉਹ ਦਿਨ ਦੇ ਜਨਾਬ ਅਲੀ ਪਾ ਕੇ ਸੰਭਾਲ ਕੇ ਰੱਖਦੇ ਨੇ, ਕਿਉਂ ਇਸ ਵਾਸਤੇ ਕਿ ਜਿੰਨੀ ਕੀਮਤੀ ਸ਼ੈ ਉਹਦਾ ਬਰਤਨ ਵੀ ਕੀਮਤੀ। ਤੇ ਅੱਧੇ ਘੰਟੇ ਬਾਅਦ ਬਾਬਾ ਆ ਗਿਆ, ਬਾਬਾ ਤੂੰ ਕੀ ਲੈ ਕੇ ਆਇਆ, ਕਹਿੰਦਾ ਲੇਟ ਵਾਲਾ ਤਮਾਖੂ, ਉਹਨੂੰ ਕਦੇ ਕਿਸੇ ਨੇ ਪੇਟੀ 'ਚ ਰੱਖਿਆ, ਉਹਨੂੰ ਕਿਸੇ ਨੇ ਬਰੀਫ ਕੇਸ 'ਚ ਰੱਖਿਆ, ਇੱਕ ਕੁਝਾ ਪਿਆ ਹੁੰਦਾ ਆਦਮ ਅਲੈਹਿ ਸਲਾਮ ਦੇ ਜ਼ਮਾਨੇ ਦਾ, ਨੂਹ ਅਲੈਹਿ ਸਲਾਮ ਦੇ ਜ਼ਮਾਨੇ ਦਾ, ਉਹਦੇ 'ਤੇ ਕਈ ਕਈ ਜਨਾਬ ਅਲੀ ਗ੍ਰਾਮ ਮੈਲ ਚੜ੍ਹੀ ਹੁੰਦੀ ਉਹ 'ਚ ਪਾ ਦਿੰਦੇ ਨੇ, ਕਿਉਂਕਿ ਜਿਸਦੀ ਕੀਮਤੀ ਸ਼ੈ ਹੋਏਗੀ ਉਹਦਾ ਬਰਤਨ ਵੀ ਕੀਮਤੀ, ਜਿੰਨੀ ਘੱਟ ਕੀਮਤ ਵਾਲੀ ਸ਼ੈ ਹੋਏਗੀ ਉਹਦਾ ਬਰਤਨ ਵੀ ਘੱਟ, ਹੰਝੂ ਕੀਮਤੀ ਨੇ, ਜਾਂ ਕਹੀਂ ਰੇਤ ਪਰ ਨਾ ਗਿਰ ਪੜੇ, ਕਹੀਂ ਪੱਥਰ ਕੇ ਜ਼ਰਾਤ ਪਰ ਨਾ ਗਿਰ ਪੜੇ, ਕਹੀਂ ਮਿੱਟੀ ਕੇ ਅੰਦਰ ਮਿਕਸ ਨਾ ਹੋ ਜਾਏ, ਇਹ ਜਦ ਗਿਰੇਂਗੇ ਤਾਂ ਮੁਸਤਫਾ ਕੇ ਚਿਹਰੇ ਤੇ ਗਿਰੇਗੇ। ਉੱਚੀ ਜ਼ਰਾ ਕਹਿ ਦਿਓ ਸੁਭਾਨ। ਤਿੰਨ ਮਿੱਠੀਆਂ ਰਾਤਾਂ ਗਾਰਦੀਆਂ ਉਹ ਸੰਨਾਲ ਜੋ ਗੁਜ਼ਰੀਆਂ ਕਲੀਆਂ ਨੇ, ਸਿੱਦੀਕ ਤੇ ਸਾਰੀਆਂ ਰਾਤਾਂ ਰੱਬ ਵੱਖਰੀਆਂ ਰਹਿਮਤਾਂ ਖਲੀਆਂ ਨੇ, ਤਿੰਨ ਮਿੱਠੀਆਂ ਰਾਤਾਂ ਗਾਰਦੀਆਂ ਸੰਨਾਲ ਜੋ ਗੁਜ਼ਰੀਆਂ ਕਲੀਆਂ ਨੇ,
ਤਵੱਜੋ ਜ਼ਰਾ ਕਰਦਾ ਜਾ ਮੇਰੇ ਮਦਨੀ ਸਰਕਾਰ ਸੱਲੱਲਾਹੁ ਅਲੈਹਿ ਵਸੱਲਮ ਨੇ ਅੱਖਾਂ ਖੋਲੀਆਂ ਇਸ ਵਾਸਤੇ ਕਿ ਚਿਹਰੇ ਮੁਬਾਰਕ ਤੇ ਆਂਸੂ ਆ ਗਏ ਖਲਤਾ ਫਤ ਰਸੂਲੁਲਾਹ ਸੱਲੱਲਾਹੁ ਅਲੈਹਿ ਵਸੱਲਮ ਇਲਾ ਬੀ ਬਕੀਨ ਫਕਾਲਾ ਮਾਲਕ ਯਾ ਅਬਾ ਬਕਰ ਕਾਲਾ ਲੁਬਕ ਤੋ ਯਾ ਰਸੂਲੁਲਾਹ ਨਬੀ ਅਲੈਹਿ ਸਲਾਮ ਪੁੱਛਦੇ ਪਏ ਨੇ ਹੋਰ ਤੈਨੂੰ ਕੀ ਗਿਆ ਰੋਂਦਾ ਕਿਉਂ ਪਿਆ ਹੈ ਮਹਬੂਬਾ ਮੈਨੂੰ ਨਾਗ ਨੇ ਕਾਲੇ ਨੇ ਡੰਗ ਮਾਰ ਲਿਆ ਕਾਲੇ ਨਾਗਾਂ ਤੋਂ ਬਚਣ ਦੀ ਕੋਸ਼ਿਸ਼ ਕਰਿਆ ਕਰੋ ਨਾ ਪੁਸ਼ਕ ਯਾਰ ਬਣਾਏ ਨਾਗ ਤੁਝੇ ਦੱਸ ਜਾਏਗੀ ਨਾ ਬੁਸ਼ਕ ਮਸ਼ਵਰਾ ਹੀ ਹੈ ਨਾ ਮਸ਼ਵਰੇ ਤੇ ਕੋਈ ਕੇਸ ਨਹੀਂ ਹੁੰਦਾ ਨਾ ਬੁਸ਼ਕ ਯਾਰ ਬਣਾਏ ਨਾਗ ਤੁਝੇ ਦੱਸ ਜਾਏਂਗੇ ਇਹ ਨਾਗ ਤੁਝੇ ਦੱਸ ਜਾਏਂਗੇ ਨਈ ਦਿੱਲੀ ਪਰ ਐਤ ਨਗਰਾਏ ਨਾਗ ਤੁਝੇ ਦੱਸ ਜਾਏਂਗੇ ਦਿੱਲੀ ਦਰ ਸੋ ਸੇ ਰੱਖ ਤੂੰ ਪਿਆਰ ਕੋ ਕਿਆ ਦੇਖ ਪਿਆਰ ਸੇ ਮਦੀਨੇ ਕੀ ਬਹਾਰ ਕੋ ਨਾ ਇੰਗਲਿਸ਼ ਇਨ ਮੇ ਅੜਾਏ ਨਾਗ ਤੁਝੇ ਦੱਸ ਜਾਏਂਗੇ ਨਾ ਇੰਗਲਿਸ਼ ਇਨ ਅੜਾਏ ਨਾਗ ਤੁਝੇ ਦੱਸ ਜਾਏਂਗੇ ਨਈ ਦਿੱਲੀ ਪਰ ਐਤ ਨਗਰਾਏ ਨਾਗ ਤੁਝੇ ਦੱਸ ਜਾਏਂਗੇ ਨਾ ਪਕੜ ਤੂੰ ਨਾ ਪਕੜ ਤੂੰ ਮੌਲਵੀ ਅਮੀਨ ਕੋ ਦੇਗੇ ਜੇਲ ਮੇ ਮੁਸਰਤ ਸ਼ਹੀਨ ਕੋ ਇਸਕਾ ਕਿਸੀ ਹੱਦ ਸੀ ਸੇ ਨਿਕਾਹ ਤੂੰ ਪੜਾਏ ਨਾਗ ਤੁਝੇ ਦੱਸ ਜਾਏਂਗੇ ਸਵਾਸ ਕਰਕੇ ਨਾਗ ਨੇ ਡੰਗ ਮਾਰ ਦਿੱਤਾ ਉਹ ਜਿਹੜੀ ਸੀ ਨਾਗ ਅਲੀ ਜ਼ਹਿਰ ਨਾ ਉਹਦੇ ਨਾਲ ਆਂਸੂ ਬਣੇ ਆਂਸੂ ਨਬੀ ਅਲੈਹਿ ਸਲਾਮ ਦੇ ਚਿਹਰੇ ਤੇ ਗਿਰੇ ਅਲਟਰਾਸਾਊਂਡ ਲੈ ਦਹਨ ਅੱਡੀ ਤੇ ਲਾ ਦਿੱਤਾ ਅਬੂ ਬਕਰ ਕਹਿੰਦਾ ਅੱਜ ਤੱਕ ਬਲਕਿ ਸਾਰੀ ਜ਼ਿੰਦਗੀ ਮੇਰੀਆਂ ਲੱਤਾਂ ਦੇ ਅੰਦਰ ਦਰਦ ਕੋਈ ਨਹੀਂ ਹੋਇਆ ਕਹਿੰਦੇ ਰਜ਼ੀ ਅੱਲਾਹ ਤਾਲਾ ਅਨਹੁ ਮੌਜੂਦ ਮੁਤਾਬਕ ਨਬੀ ਦੀ ਸ਼ਾਨ ਬਿਆਨ ਕੀਤੀ ਨਾ ਮੇਰੇ ਕੋਲ ਹੋ ਸਕਿਆ ਮੌਜੂਦ ਗੱਲਾਂ ਵੀ ਯਾਦ ਰੱਖਣ ਦੀ ਤੌਫੀਕ ਅਤਾ ਫਰਮਾਏ ਫਿਰ ਮਿਲੇਂਗੇ ਅਗਰ ਖੁਦਾ ਲਾਇਆ ਅਬ ਜਿਸਕੇ ਜੀ ਮੇ ਆਏ ਵਹੀ ਪਾਏ ਰੋਸ਼ਨੀ ਮੈਨੇ ਤੋ ਦਿਲ ਜਲਾ ਕੇ ਸਰੇ ਆਮ ਰੱਖ ਦਿਆ ਮਾ ਅਲੈਨਾ ਇਲਮ ਨਾਲ
رحمتوں کا نزول ہو، تیری یاد دل میں بسی رہے، تیری رحمتوں کا نزول ہو۔ اے نبی
سبسکرائب کریں ہمارے چینل کتاب زندہ کو اور بیل آئیکن کو دبائیں لیٹسٹ ویڈیوز دیکھنے کے لیے.